वित्तीय हालत पंजाब की जी काफ़ी चिंताजनक आ और दिनों दिन होर गंभीर होंगी जा रही है, होर क्रिटिकल जा रही है। आम आदमी पार्टी ने पुरानिया जिहड़ियां रवायती पार्टियां सी अकाली दल कांग्रेस उन्होंने जिम्मेवार ठहराया वा, लेकिन कांग्रेस ते अकाली दल कह रही ने कि भगवंत मान सरकार ने बड़े बड़े वादे किए थे कि असीं कर्जा घटावांगे और उन्होंने होर कर्जे दे विच वादा किया, वह भी यहो जिहा वादा जिहड़ा अगे अज तक कदी नहीं होया। सारे लोग पंजाब दे पिछे पए आ वे इन्ना कर्जा चढ़ाता इन्ना कर्जा चढ़ाता जी, पहला दिया सरकारा ने किन्ना कर्जा चढ़ाया और दूसरी गल ए आ सेंटर गवर्नमेंट ने रेलवे बेचती एयरपोर्ट बेचते और सारा कुछ बेचता, ये पैसे कित्थे आ? जिदा सरकारा दावा करन भी असीं किसानां दी जां मजदूर वर्गां दी रैत दे के सस्ता आटा दाल दे के जां 600 यूनिट बिजली माफ करके हुण सारे पंजाब वासियां दा रहना सुधार दिता वे, फिर तो गल वक्री है। कुराला तो लोगों का भी उत्थे दा उत्थे आ, ना तो किसानां सिरों कर्जे लते आ ना मजदूर वर्गां दे लते आ रैता दे के। ਕਿਤੇ ਐ ਨਾ ਹੋਵੇ ਸਾਡਾ ਪੰਜਾਬ ਇੱਕ ਦਿਨ ਪਾਕਿਸਤਾਨ ਬਣ ਜਾਵੇ, ਜਿੰਨਾ ਪਾਕਿਸਤਾਨ ਕਰਜਾਈ ਹੋਇਆ ਪਿਆ ਅਸੀਂ ਵੀ ਉਸ ਤਰ੍ਹਾਂ ਕਰਜਾਈ ਹੋ ਕੇ ਸਾਡੇ ਭੁੱਖਮਰੀ ਮਰ ਜੇ। ਸਾਨੂੰ ਕਿਤੇ ਉਹ ਦਿਨ ਦੇਖਣਾ ਪੈ ਜਾਏ ਜਿਸ ਤਰ੍ਹਾਂ ਕਰਜਾ ਸਾਡੇ ਸਿਰ ਤੇ ਚੜ੍ਹ ਰਿਹਾ ਜੀ, ਤੇ ਸਾਡੇ ਲੀਡਰਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਹੁਣ ਐਸ਼ ਪ੍ਰਸਤੀ ਕਰਕੇ ਗਾਂ ਨੂੰ ਇਹਨਾਂ ਦੇ ਬੱਚੇ ਜਾਂ ਸਾਡੇ ਬੱਚੇ ਭੁੱਖਮਰੀ ਦਾ ਸਾਹਮਣਾ ਕਰਨ। ਚੋਣਾਂ ਮਹਿੰਗੀਆਂ ਲੜ ਕੇ ਫਿਰ ਕਰਦੇ ਆ, ਪਹਿਲਾਂ ਤਾਂ ਜੁਮਲੇਬਾਜ਼ੀ ਕਰਦੇ ਆ, ਆ ਜਿਹੜੇ ਮੁਫਤਖੋਰੀ ਦਾ ਦਰਸ਼ਨ ਧਾਲੀਵਾਲ ਜੀ ਨੇ ਕਿਹਾ ਬਿਲਕੁਲ ਸਹੀ ਗੱਲ ਹੈ ਕਿ ਲਾਰੇ ਵੱਡੇ ਵੱਡੇ ਲਾਉਂਦੇ ਆ ਉਸ ਚੋਂ ਮੁਫਤਖੋਰੀ ਵਾਲੇ ਬਾਹਲੇ ਘਾਤਕ ਹੈ, ਔਰ ਇਹਨਾਂ ਦੇ ਉਹ ਚੋਣਾਂ 'ਚ ਪੈਸੇ ਲੱਗੇ ਫਿਰ ਆਪਣੀ ਜੁਮਲੇਬਾਜ਼ੀ ਕਰਕੇ ਫਿਰ ਘਪਲੇਬਾਜ਼ੀ ਹੁੰਦੀ ਹੈ। ਇਹ ਜੋ ਧਾਰਨਾ 10-15 ਤਾਂ ਹੁਣ ਇਹਨਾਂ ਦੇ ਮੰਤਰੀ ਕਾਂਗਰਸ ਦੇ ਹੀ ਹੈ ਤੇ ਆਪਦੇ ਵੀ ਹੈਗੇ ਆ ਤੇ ਅਕਾਲੀਆਂ ਦੇ, ਇਹਦਾ ਮਤਲਬ ਜੇ ਇੰਨੇ ਮੰਤਰੀ ਹੈ ਤੇ MLA ਕਿਉਂ ਨਾ ਹੋਣਗੇ। ਪਿਛਲੀ ਸਰਕਾਰਾਂ ਦੀ ਗੱਲ ਲੈ ਲਓ, ਅਕਾਲੀ ਦਲ ਤੇ ਜਾਂ ਕਾਂਗਰਸ ਆਪਸ ਇਹਨਾਂ ਨੇ ਬਣਾਈ ਸੀ ਕਿ ਇੱਕ ਵਾਰ ਤੁਸੀਂ ਆਉਣਾ ਇੱਕ ਵਾਰ ਅਸੀਂ ਆਉਣਾ, ਕਰਜ਼ਾ ਜਿਹੜਾ ਉਹਨਾਂ ਟਾਈਮ ਤੇ ਸ਼ੁਰੂ ਹੋਇਆ, ਕਿੰਨਾ ਕਰਜ਼ਾ ਕੀਤਾ? ਕਰਜ਼ਾ ਜ਼ਿਆਦਾ ਸ਼ੁਰੂ ਹੋਇਆ ਜੀ 2007 ਤੋਂ ਲੈ ਕੇ ਤੇ 17 ਤੱਕ। 2007 ਦੇ ਵਿੱਚ ਕਰਜ਼ਾ ਸੀ 55,000 ਕਰੋੜ ਤੇ 2017 ਦੇ ਵਿੱਚ ਹੋ ਗਿਆ 2.25 ਲੱਖ ਕਰੋੜ, ਠੀਕ ਹੈ ਜੀ, ਔਰ ਫਿਰ 2022 ਚ ਹੋ ਗਿਆ 2.75 ਲੱਖ ਤੇ ਹੁਣ ਹੈ 3.25 ਲੱਖ। ਜੋ ਵੀ ਗੱਲਾਂ ਹੋ ਰਹੀਆਂ ਨੇ ਮੋਸਟਲੀ ਪ੍ਰੋਪਗੈਂਡਾ, ਥੋੜੀ ਜਿਹੀ ਤੁਸੀਂ ਇਨਫੋਰਮੇਸ਼ਨ ਜ਼ਰੂਰ ਦਿੱਤੀ ਹੈ ਕਿ ਜੋ ਹਰਪਾਲ ਚੀਮਾ ਜੀ ਨੇ ਦੱਸਿਆ ਹੈ ਕਿ ਇੰਨਾ ਬੈਕ ਦਾ ਡੈਟ ਹੈ ਪਲੱਸ ਯੂ ਨੋ ਇੰਟਰਸਟ ਰੇਟ ਹੈ, ਅਗਰ ਤੁਸੀਂ ਬਜਟ ਦੇ ਵਿੱਚ ਐਲੋਕੇਸ਼ਨ ਦੇਖੋਗੇ ਤਾਂ ਉਹਨਾਂ ਕਿਹਾ ਸੀ 22,000 ਪ੍ਰਿੰਸੀਪਲ ਹੋਏਗਾ, ਕੋਈ 11,000 ਇੰਟਰਸਟ ਹੋਏਗਾ। ਅਗਰ ਤੁਸੀਂ ਇਹ 2 ਸਾਲਾਂ ਦਾ ਦੇਖੋ ਤੇ ਦਿਸ ਸ਼ੁੱਡ ਬੀ ਆਲਮੋਸਟ 66,000 ਕਰਜ਼ਾ ਵਧਣਾ ਚਾਹੀਦਾ ਹੈ। अपना जो पंजाब का बजट सी वो 145 या 150 यू नो लाख टू लाके 195 तक लगे ने, मतलब एडिशनल ओना 40,000 स्पेंडिंग विच इंक्लूड कीतीया ने, ओदे बावजूद भी अगर तुसी देखो तो कोई न्यू कर्जा नहीं वधिया। नमस्कार, असलामु अलैकम, सत श्री अकाल, मैं हाँ कमर संधु। इस वेले नॉर्थ अमेरिका च है सोमवार की शाम, भारत च मंगलवार की सवेर, नानकशाही संबत 555 की 10 तरीक है और तुसी देख रहे जे तुहाडा अपना शो हैलो ग्लोबल पंजाब। ये शो ग्लोबल पंजाब टीवी ते चैनल पंजाबी ते लाइव टैलीकास्ट है, असीं इस वेले ग्लोबल पंजाब टीवी दे फेसबुक पेज उपर भी लाइव है और इनू मेरे निजी फेसबुक पेज उपर क्रॉस पोस्ट भी किया जा रहा, OTT प्लेटफॉर्म JioTV ते डेली हंट उपर भी इस शो नू तुसी देख सकते जे। कॉलिन शो आ, तुसी अज वाले मसले ते कॉल भी कर सकते जे ते फेसबुक ते अपने कमेंट्स भी पोस्ट कर सकते जे। फेसबुक वॉल ते जिहड़े कमेंट्स तुहाडे आउणगे उहनां चों बहुत सारे कमेंट्स मैं प्रोग्राम सांझे भी करदा वां। सानू बड़ी खुशी आ कि बहुत सारे ताज़े कॉलर और ताज़े जिहड़े साडे कमेंटेटर्स ने उह फेसबुक ते भी जुड़ रहे ने, और साड़ी गुजारिश है कि जिहड़ा भी इस प्रोग्राम नूं देखदा वा वह बिना झिझक फोन चुक के फोन कॉल कर सकदा वा, और कोई भी कॉल असीं इस प्रोग्राम दे विच सेंसर नहीं करदे, हर कॉल लैण दी कोशिश करदे हां, लेकिन साड़ी गुजारिश है कॉल ब्रीफ रखो और जिहड़ा मसला वा
ਉਹਦੇ ਤੱਕ ਹੀ ਸੀਮਿਤ ਰਹੋ ਔਰ ਜਿਹੜੀ ਭਾਸ਼ਾ ਵਾ ਉਹਦਾ ਖਾਸ ਖਿਆਲ ਰੱਖੋ। ਆਪਾਂ ਗੰਦੀ ਸ਼ਬਦਾਵਲੀ ਮਾੜੀ ਸ਼ਬਦਾਵਲੀ ਇਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਨਹੀਂ ਵਰਤਣੀ, ਕਿਉਂਕਿ ਤੁਹਾਡਾ ਆਪਣਾ ਸ਼ੋਅ ਆ, ਇਹਨੂੰ ਆਪਾਂ ਤੁਸੀਂ ਆਪ ਹੀ ਇਹਨੂੰ ਹੋਰ ਬਿਹਤਰ ਬਣਾਉਣਾ। ਅੱਜ ਇਸ ਸ਼ੋਅ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੀ ਵਿੱਤੀ ਹਾਲਤ ਦੀ। ਵਿੱਤੀ ਹਾਲਤ ਪੰਜਾਬ ਦੀ ਜਿਹੜੀ ਆ ਉਹ ਕਾਫੀ ਚਿੰਤਾਜਨਕ ਆ ਔਰ ਦਿਨੋਂ ਦਿਨ ਹੋਰ ਗੰਭੀਰ ਹੁੰਦੀ ਜਾ ਰਹੀ ਹੈ, ਹੋਰ ਕ੍ਰਿਟੀਕਲ ਹੁੰਦੀ ਜਾ ਰਹੀ ਆ। ਇਸ ਵੇਲੇ ਪੰਜਾਬ ਦੇ ਉੱਤੇ ਕਰੀਬ 3.25 ਲੱਖ ਕਰੋੜ ਦਾ ਕਰਜ਼ਾ ਵਾ, ਜਿਹਦੇ ਵਿੱਚੋਂ ਕਰੀਬ ਪਿਛਲੇ 1.5 ਸਾਲ ਦੇ ਵਿੱਚ 50,000 ਕਰਜ਼ਾ ਜਿਹੜਾ ਵਾ ਉਹ ਹੋਰ ਵਧਿਆ। ਮਤਲਬ ਇਹ ਆ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਆਉਣ ਤੋਂ ਪਹਿਲਾਂ ਕਰਜ਼ਾ ਸੀ 3.25 ਲੱਖ ਕਰੋੜ, ਹੁਣ ਹੈ 3.25 ਲੱਖ ਕਰੋੜ। ਆਮ ਆਦਮੀ ਪਾਰਟੀ ਨੇ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਅਕਾਲੀ ਦਲ ਕਾਂਗਰਸ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਵਾ, ਲੇਕਿਨ ਕਾਂਗਰਸ ਅਤੇ ਅਕਾਲੀ ਦਲ ਕਹਿ ਰਹੀਆਂ ਨੇ ਕਿ ਭਗਵੰਤ ਮਾਨ ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ ਕਿ ਅਸੀਂ ਕਰਜ਼ਾ ਘਟਾਵਾਂਗੇ, ਔਰ ਉਹਨਾਂ ਨੇ ਹੋਰ ਕਰਜ਼ੇ ਦੇ ਵਿੱਚ ਵਾਧਾ ਕੀਤਾ, ਉਹ ਵੀ ਇਹੋ ਜਿਹਾ ਵਾਧਾ ਜਿਹੜਾ ਅੱਗੇ ਅੱਜ ਤੱਕ ਕਦੀ ਨਹੀਂ ਹੋਇਆ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਕੌਣ ਕੌਣ ਜ਼ਿੰਮੇਵਾਰ ਆ ਇਸ ਜਿਹੜੀ ਕਰਜ਼ੇ ਦੀ ਹਾਲਤ ਹੈ ਇਸ ਵੇਲੇ ਪੰਜਾਬ ਦੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਵਾ ਕਿ 47,000 ਕਰੋੜ ਦਾ ਜਿਹੜਾ ਕਰਜ਼ਾ ਵਾ ਜਿਹੜਾ 1.5 ਸਾਲ ਦੇ ਵਿੱਚ ਹੋਰ ਵਧਿਆ ਵਾ, ਇਹਦੇ 'ਚੋਂ 27,000 ਕਰੋੜ ਜਿਹੜਾ ਵਾ ਉਹ ਪਿਛਲੀਆਂ ਸਰਕਾਰਾਂ ਵੱਲੋਂ ਜਿਹੜਾ ਕਰਜ਼ਾ ਲਿਆ ਗਿਆ ਵਾ ਉਹਦਾ ਵਿਆਜ ਵੱਲੋਂ ਵਾਪਸ ਕੀਤਾ ਗਿਆ ਵਾ। ਸੋ ਉਹਨਾਂ ਦਾ ਕਹਿਣਾ ਵਾ ਕਿ ਪੁਰਾਣੀਆਂ ਦੇਣਦਾਰੀਆਂ ਵਗੈਰਾ ਵਗੈਰਾ ਕਰਕੇ ਹੀ ਇਹ ਕਰਜ਼ਾ ਵਧਿਆ ਵਾ। ਲੇਕਿਨ ਔਰ ਭਗਵੰਤ ਮਾਨ ਨੇ ਇਹ ਵੀ ਕਿਹਾ ਵਾ ਕਿ ਇਹ ਸਾਨੂੰ ਕਰਜ਼ਾ ਵਿਰਾਸਤ 'ਚ ਮਿਲਿਆ ਵਾ ਰਾਜ ਨਹੀਂ ਸੇਵਾ ਵਾਲੀਆਂ ਜਿਹੜੀਆਂ ਪਾਰਟੀਆਂ ਸੀ, ਯਾਨੀ ਇਸ਼ਾਰਾ ਅਕਾਲੀ ਦਲ ਭਾਜਪਾ ਵਾਲਿਆ, ਉਹਨਾਂ ਕਰਕੇ ਇਹ ਕਰਜ਼ਾ ਹੈ। ਲੇਕਿਨ ਸੁਨੀਲ ਜਾਖੜ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਬੀਰ ਬਾਦਲ, ਇਹਨਾਂ ਸਾਰਿਆਂ ਨੇ ਕਿਹਾ ਵਾ ਕਿ ਇਹ ਸਰਕਾਰ ਨੇ ਤਾਂ ਕਰਜ਼ਾ ਘਟਾਉਣਾ ਸੀ, ਵਧਾ ਕਿਉਂ ਦਿੱਤਾ, ਔਰ ਉਹ ਵੀ ਉਹੋ ਜਿਹਾ ਵਧਾਇਆ ਜਿਹੜਾ ਅੱਜ ਤੱਕ ਕਦੀ ਨਹੀਂ ਵਧਿਆ। ਸਾਡੇ ਨਾਲ ਦੋ ਕਾਲਰ ਜੁੜ ਵੀ ਗਏ ਨੇ, ਮੈਂ ਪਹਿਲਾਂ ਉਹਨਾਂ ਨੂੰ ਹੋਲਡ 'ਤੇ ਪਾ ਕੇ ਮੈਂ ਬਾਕੀ ਬੈਕਗਰਾਊਂਡ ਦੇ ਕੇ ਫਿਰ ਮੈਂ ਕਾਲਸ ਲਊਂਗਾ। ਵਿਲ ਟੇਕ ਦੀ ਫਸਟ ਕਾਲ। ਹੈਲੋ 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 ਹਾਂਜੀ ਭਾਈ ਸਾਹਿਬ, ਤੁਸੀਂ ਔਨ ਏਅਰ ਜੇ, ਕੌਣ ਬੋਲ ਰਹੇ? ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਸਰਾਂ ਬੋਲਦਾ। ਸਰਾਂ ਸਾਹਿਬ ਹੋਲਡ ਕਰਿਓ, ਮੈਂ 2 ਮਿੰਟ ਤੁਹਾਡੀ ਕਾਲ ਲੈਂਦਾ, 2 ਮਿੰਟ ਹੋਲਡ ਕਰਿਓ ਤੁਸੀਂ, ਮੈਂ ਤੁਹਾਨੂੰ ਹੋਲਡ 'ਤੇ ਪਾ ਰਿਹਾ। ਦਿਲਚਸਪ ਗੱਲ ਇਹ ਆ ਕਿ ਜਦੋਂ ਪੰਜਾਬ 1952 ਦੇ ਵਿੱਚ ਪੰਜਾਬ 'ਤੇ ਸਿਰਫ 78,000 ਕਰੋੜ ਦਾ ਕਰਜ਼ਾ ਸੀ, 64 ਦੇ ਵਿੱਚ 65 ਦੇ ਵਿੱਚ ਪੰਜਾਬ ਦੀ ਹਰਿਆਣਾ ਬਣਨ ਤੋਂ ਪਹਿਲਾਂ ਕਰਜ਼ਾ ਸੀ ਆਲਮੋਸਟ ਕਰੀਬ 1.25 ਕਰੋੜ, 2007 'ਚ ਹੋ ਗਿਆ 55,000 ਕਰੋੜ, 2017 'ਚ ਹੋ ਗਿਆ 2.25 ਲੱਖ ਕਰੋੜ, 2022 'ਚ 2.75 ਲੱਖ ਕਰੋੜ, ਅਤੇ ਹੁਣ ਹੈ 3.25 ਲੱਖ ਕਰੋੜ। ਅਕਾਲੀ ਦਲ ਵੇਲੇ ਕਰਜ਼ਾ 15,000 ਕਰੋੜ ਹਰ ਸਾਲ ਵੱਧ ਜਾਂਦਾ ਸੀ, ਕਾਂਗਰਸ ਵੇਲੇ 20,000 ਕਰੋੜ ਹਰ ਸਾਲ ਵੱਧਦਾ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਪਿਛਲੇ ਸਾਲ 35,000 ਕਰੋੜ ਸਾਲ ਦੇ ਵਿੱਚ ਵਧਿਆ। ਸੋ ਕੌਣ ਜ਼ਿੰਮੇਵਾਰ ਹੈ ਇਹਦੇ ਵਾਸਤੇ ਜੋ ਇਸ ਵੇਲੇ ਵਿੱਤੀ ਹਾਲਤ ਹੈ ਪੰਜਾਬ ਦੀ? ਦੋ ਕਾਲਰ ਹੋਰ ਵੀ ਨੇ, ਮੈਂ ਉਹਨਾਂ ਨੂੰ ਹੋਲਡ 'ਤੇ ਪਾ ਕੇ ਫਿਰ ਮੈਂ ਪਹਿਲੀ ਕਾਲ ਲਊਂਗਾ। ਹੈਲੋ ਸਤਿ ਸ਼੍ਰੀ ਅਕਾਲ ਜੀ, ਮੇਜਰ ਸਿੰਘ ਜੀ ਹੋਲਡ ਕਰਿਓ, ਮੈਂ ਤੁਹਾਨੂੰ ਹੋਲਡ 'ਤੇ ਪਾ ਰਿਹਾ, ਇੱਕ ਹੋਰ ਕਾਲਰ ਪਹਿਲਾਂ ਤੁਹਾਡੇ ਤੋਂ ਲੈਣੀ। ਵਿਲ ਟੇਕ ਦੀ ਫਸਟ ਕਾਲ। ਹੈਲੋ ਹੈਲੋ ਹਾਂਜੀ ਭਾਈ ਸਾਹਿਬ, ਔਨ ਏਅਰ ਜਸਰਾ ਸਾਹਿਬ ਜੀ। ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰੇ ਲੋਕ ਪੰਜਾਬ ਦੇ ਪਿੱਛੇ ਪਏ ਆ ਵੀ ਇੰਨਾ ਕਰਜ਼ਾ ਚੜਾਤਾ, ਇੰਨਾ ਕਰਜ਼ਾ ਚੜਾਤਾ ਜੀ। ਪਹਿਲਾਂ ਦੀਆਂ ਸਰਕਾਰਾਂ ਨੇ ਕਿੰਨਾ ਕਰਜ਼ਾ ਚੜਾਇਆ, ਔਰ ਦੂਸਰੀ ਗੱਲ ਇਹ ਆ ਸੈਂਟਰ ਗੌਰਮੈਂਟ ਨੇ ਰੇਲਵੇ ਵੇਚਤੀ, ਏਅਰਪੋਰਟ ਵੇਚਤੇ, ਹੋਰ ਸਾਰਾ ਕੁਛ ਵੇਚਤਾ, ਇਹ ਪੈਸੇ ਕਿੱਥੇ ਆ? ਉਹ ਕੋਈ ਕੋਈ ਨਹੀਂ ਪੁੱਛਦਾ ਉਹਨਾਂ ਨੂੰ ਵੀ ਉਹ ਪੈਸੇ ਕਿੱਥੇ, ਕਿੰਨੇ ਨੂੰ ਵੇਚੇ ਆ? ਔਰ ਜਿੰਨੇ ਗੁਜਰਾਤੀ ਸੀਗੇ ਸਾਰੇ ਬੈਂਕਾਂ ਨੂੰ ਲੁੱਟ ਕੇ ਲੈ ਕੇ ਚਲੇ ਗਏ ਆ ਇੰਗਲੈਂਡ, ਉਹਨਾਂ ਤੋਂ ਕਿਸੇ ਨੇ ਮੁੜਵਾਏ ਆ, ਉਹ ਕਿੱਥੇ ਆ ਪੈਸੇ? ਓਕੇ, ਉਹ ਖਾਲੀ ਤੁਸੀਂ ਪੰਜਾਬ ਨੂੰ ਕਹੀ ਜਾਂਦੇ ਆ ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਤਾਂ ਉਹਨਾਂ ਦਾ ਵਿਆਜ ਵੀ ਮੋੜਨਾ ਜਿਹੜਾ 3 ਲੱਖ ਕਰੋੜ ਰੁਪਇਆ ਸਿਰ ਤੇ ਚੜਾ ਕੇ ਗਈ ਆ। ਦੇਖੋ ਸਰਾ ਸਾਹਿਬ, ਦੋ ਗੱਲਾਂ ਵਾ, ਮੈਂ ਕਿਸੇ ਦੀ ਹੋਰ ਦੀ ਮੈਂ ਵਕਾਲਤ ਨਹੀਂ ਕਰਦਾ, ਪਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਰੈਸਟ ਹਾਊਸਿਸ, ਬਹੁਤ ਸਾਰੇ PWD ਰੈਸਟ ਹਾਊਸਿਸ ਵਿਖੇ ਆ, ਸਰਕਾਰੀ ਜ਼ਮੀਨ ਵੀ ਵਿਖੀ ਆ, ਪਹਿਲੀ ਗੱਲ। ਦੂਜੀ ਗੱਲ, ਪੁਰਾਣੀਆਂ ਸਰਕਾਰਾਂ ਵੇਲੇ ਕਰਜ਼ਾ 15,000 ਤੋਂ 20,000 ਹਰ ਸਾਲ ਚੜ੍ਹਦਾ ਸੀ, 15,000 ਤੋਂ 20,000 ਕਰੋੜ, ਇਸ ਸਰਕਾਰ ਵੇਲੇ 35,000 ਕਰੋੜ ਇੱਕ ਸਾਲ 'ਚ ਵਧਿਆ ਵਾ। ਮੰਨ ਲਿਆ ਕਿ ਥੋੜ੍ਹਾ ਜਿਹਾ ਵਿਆਜ ਵੀ ਦਿੱਤਾ ਪੁਰਾਣਾ, ਪਰ ਇਹ ਵੀ ਸਰਕਾਰ ਉਸੇ ਰਾਹ 'ਤੇ ਚੱਲ ਰਹੀ ਆ, ਕੋਈ ਬਹੁਤਾ ਫਰਕ ਤਾਂ ਹੈ ਨਹੀਂ।
ਮੈਂ ਕੋਈ ਫਰਕ ਤਾਂ ਨਹੀਂ ਪੈਂਦਾ ਪਰ ਜਿਹੜੀਆਂ ਇੰਨਾ ਪੈਸਾ ਵੇਚ ਕੇ ਲੈ ਕੇ ਗਏ ਆ ਰੇਲਵੇ ਸਟੇਸ਼ਨ ਵੇਚਦੇ ਆ ਏਅਰਪੋਰਟ ਵੇਚਦੇ ਆ ਸਾਰਾ ਕੁਛ ਆ ਉਹ ਪੈਸਾ ਕਿਧਰ ਗਿਆ ਉਹ ਮੁਲਕ ਤੇ ਲੱਗ ਰਿਹਾ ਜੀ ਮੁਲਕ ਦੀ ਜਿਹੜੀ ਤਰੱਕੀ ਹੋ ਰਹੀ ਆ ਹੁਣ ਤੁਹਾਨੂੰ ਪਤਾ ਹੀ ਆ ਕਿ ਇਸ ਵੇਲੇ ਆਪਣਾ ਜਿਹੜਾ ਰੋਕੇਟ ਆ ਉਹ ਸਪੇਸ ਕਰਾਫਟ ਆ ਉਹ ਚੰਦਰਮਾ ਤੇ ਪਹੁੰਚਿਆ ਵਾ ਉਹ ਵੀ ਤੇ ਪੈਸਾ ਲੱਗਦਾ ਹੀ ਆ ਉਹ ਤਾਂ ਲੱਗਦਾ ਵੀ ਆ ਪਰ ਸੈਂਟਰ ਨੂੰ ਹੋਰ ਆਮਦਨੀਆਂ ਬਹੁਤ ਆ ਦੂਸਰਿਆਂ ਦੇ ਪੈਸੇ ਜਿਹੜੇ ਇਹਨਾਂ ਨੇ ਦੂਸਰੇ ਵੱਡੇ ਆਦਮੀਆਂ ਦੇ ਕਿੰਨੀਆਂ ਕੰਪਨੀਆਂ ਦੇ ਪੈਸੇ ਆ ਮਾਫ ਕਰਤੇ ਆ ਉਹ ਕਿੰਨੇ ਕਰੋੜ ਆ ਜਵਾਬ ਦੇ ਮਿਹਰਬਾਨੀ ਥੈਂਕ ਯੂ ਭਾਈ ਸਾਹਿਬ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਸਾਹਿਬ ਕੌਣ ਬੋਲ ਰਹੇ ਦਲਜੀਤ ਸੰਧੂ ਬੋਲ ਰਿਹਾ ਜੀ ਦਲਜੀਤ ਜੀ ਬਹੁਤ ਚੰਗਾ ਲੱਗਾ ਤੁਸੀਂ ਜੁੜੇ ਕਿਉਂਕਿ ਤੁਸੀਂ ਇੰਡੀਆ ਤੋਂ ਕਾਲ ਕਰ ਰਹੇ ਜੇ ਪਹਿਲਾਂ ਤੁਹਾਡੀ ਗੱਲ ਸੁਣਦੇ ਹਾਂ ਜੀ ਸੰਧੂ ਸਾਹਿਬ ਜਿਹੜੀ ਗੱਲ ਕਰਜ਼ੇ ਦੇ ਚੜ੍ਹੇ ਦੀ ਗੱਲ ਕਰਦੇ ਆ ਨਾ ਇਹਦੇ ਵਾਸਤੇ ਲੋਕ ਦੋਸ਼ੀ ਪੰਜਾਬ ਦੇ ਠੀਕ ਹੈ ਕਿਤੇ ਹੋਣਗੇ ਪਰ ਸਭ ਤੋਂ ਵੱਧ 100% ਜਿੰਨੀਆਂ ਸਰਕਾਰਾਂ ਆਈਆਂ ਸਾਰੀਆਂ ਦੋਸ਼ੀ ਕਿਸੇ ਨੇ ਚੰਗੀ ਨੀਤੀ ਨਾਲ ਕੰਮ ਹੀ ਨਹੀਂ ਕੀਤਾ ਪੰਜਾਬ ਦੇ ਉੱਤੇ ਰਹਿਤਾਂ ਦੇਣ ਦਾ ਕੰਮ ਸ਼ੁਰੂ ਹੋਇਆ 1997 ਚ ਸਭ ਤੋਂ ਵੱਡੀਆਂ ਦਿਓ ਰਹਿਤਾਂ ਉਦੋਂ ਮਿਲੀਆਂ ਕਿਸਾਨਾਂ ਨੂੰ ਬਿਜਲੀ ਬਿੱਲ ਤੇ ਮਾਲੀਆ ਮਾਫ਼ ਨਾ ਤਾਂ ਉਦੋਂ ਕਿਸਾਨਾਂ ਨੇ ਆਖਿਆ ਵੀ ਸਾਨੂੰ ਬਿਜਲੀ ਬਿੱਲ ਬਿਲਕੁਲ ਇਹ ਸ਼ੁਰੂ ਹੋਇਆ ਬੀਬੀ ਰਜਿੰਦਰ ਕੌਰ ਭੱਠਲ ਨੇ ਜਿਹੜੀ ਫ੍ਰੀ ਬਿਜਲੀ ਦਿੱਤੀ ਆ ਔਰ ਹੁਣ ਬਿਜਲੀ ਦਾ ਜਿਹੜਾ ਸਬਸਿਡੀ ਦਾ ਬਿੱਲ ਆ ਉਹ ਹੈ ਉਹ ਆਲਮੋਸਟ ਹੈ 35,000 ਕਰੋੜ ਨਾ 35,000 ਕਰੋੜ ਨਹੀਂ ਬਿਜਲੀ ਹਾਂ 35,000 ਕਰੋੜ ਜੇ ਤਾਂ ਰਿਆਇਤਾਂ ਦੇ ਕੇ ਕਿਸਾਨਾਂ ਦੀਆਂ ਜਾਂ ਸੋਰੀ ਦਲਜੀਤ ਜੀ 25,000 ਕਰੋੜ ਬਿਜਲੀ ਸਬਸਿਡੀ ਦਾ ਬਿੱਲ ਸਾਲ ਦਾ ਹੈ 25,000 ਕਰੋੜ ਜੀ ਠੀਕ ਹੈ ਜੇ ਤਾਂ ਸਰਕਾਰਾਂ ਦਾਵਾ ਕਰਨ ਵੀ ਅਸੀਂ ਕਿਸਾਨਾਂ ਦੀ ਜਾਂ ਮਜ਼ਦੂਰ ਵਰਗਾਂ ਦੀ ਰਿਆਇਤ ਦੇ ਕੇ ਸਸਤਾ ਆਟਾ ਦਾਲ ਦੇ ਕੇ ਜਾਂ 600 ਯੂਨਿਟ ਬਿਜਲੀ ਮਾਫ਼ ਕਰਕੇ ਹੁਣ ਸਾਰੇ ਪੰਜਾਬ ਵਾਸੀਆਂ ਦਾ ਮਿਲਦੀ ਨੀ ਗੀ ਫਿਰ ਜਿਹੜੀਆਂ ਕੁਝ ਹੋਰ ਤਰ੍ਹਾਂ ਆਉਂਦੀਆਂ ਜਿਹਨਾਂ ਲੋਕਾਂ ਤੋਂ ਰੋਟੀ ਪਾਣੀ ਜਿਹਨਾਂ ਦਾ ਚੱਲਦਾ ਧਰਨੇ ਧੁਰਨੇ ਲਾ ਕੇ ਉਹ ਨਾਲ ਫਿਰ ਧਰਨੇ ਲਾਉਣ ਦਾ ਮੁੱਦਾ ਮਿਲ ਜਾਂਦਾ ਵੀ ਹੁਣ ਜੇ ਤੁਸੀਂ ਦਿਓ ਇਹਦੇ ਚ ਕਾਲਾ ਬਜ਼ਾਰੀ ਹੋ ਰਹੀ ਹੈ ਤੇ ਸਹੀ ਵੱਢ ਨਹੀਂ ਹੋ ਰਹੀ ਮੇਜਰ ਸਿੰਘ ਜੀ ਜੀ ਸਤਿ ਸ਼੍ਰੀ ਅਕਾਲ ਸੋਰੀ ਤੁਹਾਨੂੰ ਹੋਲਡ ਕਰਾਇਆ ਜੀ ਹਾਂ ਇੱਕ ਮਿੰਟ ਹੋਲਡ ਕਰਿਓ ਹੈਲੋ ਹੈਲੋ ਸ਼ੇਰ ਸਿੰਘ ਜੀ ਹੋਲਡ ਕਰਿਓ ਮੈਂ ਦੂਜੀ ਕਾਲ ਪਹਿਲਾਂ ਲੈ ਰਿਹਾ ਕਾਇੰਡਲੀ ਹੋਲਡ ਕਰਿਓ ਮੈਂ ਤੁਹਾਨੂੰ ਹੋਲਡ ਤੇ ਪਾ ਰਿਹਾ ਹਾਂਜੀ ਮੇਜਰ ਸਿੰਘ ਜੀ ਹਾਂਜੀ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹਾਂਜੀ ਮੈਂ 2-3 ਗੱਲਾਂ ਕਰਨੀਆਂ ਨੇ ਜੀ ਜੀ ਪਹਿਲੀ ਗੱਲ ਤਾਂ ਇਹ ਕਿ ਦੇਖੋ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ ਤੇ ਨਾ ਕਿਸੇ ਪਾਰਟੀ ਨੂੰ ਬਲੇਮ ਕਰਦਾ ਹੁਣ ਟਾਈਮ ਹੈ ਕੋਈ ਪਹਿਲੀ ਗੱਲ ਤਾਂ ਜਿਹੜਾ ਇੰਨਾ ਫ੍ਰੀ ਕੀਤਾ ਸਾਰਾ ਕੁਛ ਹੀ ਆਈ ਥਿੰਕ ਇਟ ਸ਼ੁੱਡ ਬੀ ਸਟਾਪਡ ਨੰਬਰ 2 ਜਿਹੜੇ ਇਹ ਮਿਨਿਸਟਰ ਨੇ ਜਾਂ ਚੀਫ ਮਿਨਿਸਟਰ ਜੋ ਵੀ ਆ ਜੀ ਦੇ ਸ਼ੁੱਡ ਬੀ ਸਮ ਲਿਮਿਟ ਕਿ ਕਿੰਨਾ ਖਰਚਾ ਕਰ ਸਕਦੇ ਨੇ ਓਕੇ ਕਿਤੇ ਐ ਨਾ ਹੋਵੇ ਸਾਡਾ ਪੰਜਾਬ ਇੱਕ ਦਿਨ ਪਾਕਿਸਤਾਨ ਬਣ ਜਾਵੇ ਜਿੰਨਾ ਪਾਕਿਸਤਾਨ ਕਰਜਾਈ ਹੋਇਆ ਪਿਆ ਅਸੀਂ ਵੀ ਉਸ ਤਰ੍ਹਾਂ ਕਰਜਾਈ ਹੋ ਕੇ ਸਾਡੇ ਭੁੱਖਮਰੀ ਮਰ ਜੇ ਬਿਲਕੁਲ ਜੀ ਪਾਕਿਸਤਾਨ 'ਚ ਬੜੀ ਬੁਰੀ ਹਾਲਤ ਆ ਇਸ ਵੇਲੇ ਉੱਥੇ ਡਾਲਰ ਦਾ ਰੇਟ ਜਿਹੜਾ 300 ਰੁਪਈਆ ਪਾਕਿਸਤਾਨੀ 300 ਰੁਪਈਆ ਦਾ ਆਪਣਾ ਆਪਣਾ ਤੇ 72 ਜਾਂ 78 ਰੁਪਈਏ ਆ ਪਾਕਿਸਤਾਨ ਦਾ 300 ਰੁਪਈਏ ਆ ਸਾਨੂੰ ਕਿਤੇ ਉਹ ਦਿਨ ਦੇਖਣਾ ਪੈ ਜਾਏ ਜਿਸ ਤਰ੍ਹਾਂ ਕਰਜ਼ਾ ਸਾਡੇ ਸਿਰ ਤੇ ਚੜ੍ਹ ਰਿਹਾ ਜੀ ਤੇ ਸਾਡੇ ਲੀਡਰਾਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਹੁਣ ਐਸ਼ ਪ੍ਰਸਤੀ ਕਰਕੇ ਗਾਂ ਇਹਨਾਂ ਦੇ ਬੱਚੇ ਜਾਂ ਸਾਡੇ ਬੱਚੇ ਭੁੱਖਮਰੀ ਦਾ ਸਾਹਮਣਾ ਕਰਨ ਜੀ ਥੈਂਕ ਯੂ ਭਾਈ ਸਾਹਿਬ ਥੈਂਕ ਯੂ ਦੇਖਦੇ ਅਗਲੇ ਕਾਲਰ ਕੌਣ ਹੈਗੇ ਆ ਕੀ ਕਹਿਣਾ ਚਾਹੁੰਦੇ ਹੈਲੋ ਭਾਈ ਸਾਹਿਬ ਕੌਣ ਬੋਲ ਰਹੇ ਮੈਂ ਕੌਣ ਜੀ ਸਰਵਣ ਬੋਲ ਰਹੇ ਜੀ ਤੁਹਾਡੀ ਕਾਲ ਕਲੀਅਰ ਨਹੀਂ ਜੀ ਦੁਬਾਰਾ ਕਾਲ ਕਰੋ ਭਾਈ ਸਾਹਿਬ ਕਾਲ ਤੁਹਾਡੀ ਕਲੀਅਰ ਨਹੀਂ ਆਈ ਕਾਲ ਦੁਬਾਰਾ ਕਰੋ ਹੈਲੋ
ਸਤਿ ਸ੍ਰੀ ਅਕਾਲ ਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ। ਹਾਂਜੀ ਸੰਧੂ ਸਾਹਿਬ, ਪਤਾ ਕੀ ਗੱਲ ਆ ਜੀ, ਜਿਵੇਂ ਤੁਸੀਂ ਹੁਣ ਬ੍ਰੇਕ ਡਾਊਨ ਕੀਤੀ ਹੈ ਵੀ ਉਹਨਾਂ ਦੇ ਰਾਜ ਚ 15 ਤੋਂ 20 ਅਕਾਲੀਆਂ ਦੇ, ਕਾਂਗਰਸ ਦੇ, ਇਹਨਾਂ ਦੇ 35, ਇਹਦਾ ਮਤਲਬ ਵੀ ਇਹ ਸਾਰੇ ਜ਼ਿੰਮੇਵਾਰ ਹੈ। ਹੁਣ ਦੇਖਣਾ ਇਹ ਹੋਊਗਾ, ਲੱਗਦਾ ਤਾਂ ਮੈਨੂੰ ਇਹ ਹੈ ਵੀ ਕਾਰਨ ਜਿਹੜੇ ਹੈ ਇਹਨਾਂ ਦੇ ਸਾਰਿਆਂ ਦੇ ਸਾਂਝੇ ਹੀ ਆ। ਪਹਿਲੀ ਗੱਲ, ਤਿੰਨ ਕੁ ਕਾਰਨ ਮੇਨ ਦੱਸੂਗਾ ਸੰਧੂ ਸਾਹਿਬ, ਕਿਉਂਕਿ ਲੰਬੀ ਗੱਲ ਨੀ ਮੈਂ ਕਰਦਾ, ਤਿੰਨ ਮੇਨ ਦੱਸੂਗਾ। ਪਹਿਲੀ ਗੱਲ ਸਭ ਤੋਂ ਸ਼ੇਰ ਸਿੰਘ ਜੀ, ਸ਼ੇਰ ਸਿੰਘ ਜੀ ਇੱਕ ਮਿੰਟ, ਦਰਸ਼ਨ ਧਾਲੀਵਾਲ, ਸਿਕੰਦਰ ਔਜਲਾ, ਦਲਵੀਰ ਸਿੰਘ, ਸਿੰਘ ਸਰਾਂ ਵੀ ਸਾਡੇ ਨਾਲ ਫੇਸਬੁੱਕ 'ਤੇ ਜੁੜੇ ਨੇ। ਦਰਸ਼ਨ ਧਾਲੀਵਾਲ ਦਾ ਕਮੈਂਟ ਆਇਆ ਫੇਸਬੁੱਕ 'ਤੇ, ਪੰਜਾਬ ਦੇ ਵਿਗੜੇ ਹਾਲਾਤ, ਵੱਖ ਵੱਖ ਸਰਕਾਰਾਂ ਦੀਆਂ ਮੁਫਤ ਰਿਓੜੀਆਂ ਵੰਡਣਾ, ਵੱਧ ਮਾਲੀਆ ਜੁਟਾਉਣ ਲਈ ਉਪਰਾਲੇ ਨਾ ਕਰਨਾ, ਇਸ ਲਈ ਜ਼ਿੰਮੇਵਾਰ ਹਨ। ਭਗਵੰਤ ਮਾਨ ਸਰਕਾਰ ਵੀ ਇਸੇ ਰਾਹ 'ਤੇ ਚੱਲ ਪਈ, ਇਹ ਦਰਸ਼ਨ ਧਾਲੀਵਾਲ ਦਾ ਕਮੈਂਟ ਹੈ। ਹਾਂਜੀ, ਤੁਸੀਂ ਤਿੰਨ ਗੱਲਾਂ ਕਰਨੀਆਂ ਸੀ ਸ਼ੇਰ ਸਿੰਘ ਜੀ, ਕਰੋ। ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤੀ ਜਿਹੜੀਆਂ ਜਦੋਂ ਚੋਣਾਂ ਜਦੋਂ ਸਰਕਾਰ ਦਾ ਮੋਦੀ ਵਾਹੀਦਾ ਸੰਧੂ ਸਾਹਿਬ, ਚੋਣਾਂ ਹੀ ਬਹੁਤ ਮਹਿੰਗੀਆਂ, ਜਿਹੜੇ MLA ਬਣਦੇ ਆ ਕਰੋੜਾਂ ਰੁਪਈਆ ਲਾ ਕੇ, ਤੁਹਾਨੂੰ ਪਤਾ ਤੁਸੀਂ ਵੀ ਚੋਣ ਲੜੀ ਆ, ਮੈਂ ਮਤਲਬ ਬਹੁਤਿਆਂ ਦੀ ਗੱਲ ਕਰਦਾ, ਇੱਕ ਅੱਧੇ ਇਮਾਨਦਾਰੀ ਨਾਲ ਕਿਸੇ ਨੇ ਚੋਣ ਲੜੀ ਹੋਊਗੀ, ਉਹ ਬਹੁਤ ਘੱਟ ਨੇ, ਨਹੀਂ ਤਾਂ ਆਹ ਹਾਲਤ ਨਾ ਹੁੰਦੀ। ਤੇ ਦੂਜਾ, ਜਦੋਂ ਇੰਨੀਆਂ ਚੋਣਾਂ ਮਹਿੰਗੀਆਂ ਲੜ ਕੇ ਫਿਰ ਕਰਦੇ ਆ, ਪਹਿਲਾਂ ਤਾਂ ਜੁਮਲੇਬਾਜ਼ੀ ਕਰਦੇ ਆ, ਆ ਜਿਹੜੇ ਮੁਫਤਖੋਰੀ ਦਾ ਦਰਸ਼ਨ ਧਾਲੀਵਾਲ ਜੀ ਨੇ ਕਿਹਾ, ਬਿਲਕੁਲ ਸਹੀ ਗੱਲ ਹੈ, ਤੇ ਲਾਰੇ ਵੱਡੇ ਵੱਡੇ ਲਾਉਂਦੇ ਆ, ਉਹਦੇ ਚੋਂ ਮੁਫਤਖੋਰੀ ਵਾਲੇ ਬਾਹਲੇ ਘਾਤਕ ਹੈ। ਫਿਰ ਉਹ ਜਦੋਂ ਇਹਨਾਂ ਦੇ ਉਹ ਚੋਣਾਂ ਚ ਪੈਸੇ ਲੱਗੇ, ਫਿਰ ਆਪਣੀ ਜੁਮਲੇਬਾਜ਼ੀ ਕਰਕੇ ਫਿਰ ਘਪਲੇਬਾਜ਼ੀ ਹੁੰਦੀ ਹੈ। ਇਹ ਜੇ ਧਾਰਨਾ 10-15 ਤਾਂ ਹੁਣ ਇਹਨਾਂ ਦੇ ਮੰਤਰੀ ਕਾਂਗਰਸ ਦੇ ਹੀ ਹੈ, ਤੇ ਆਪ ਦੇ ਵੀ ਹੈਗੇ ਆ ਅਕਾਲੀਆਂ ਦੇ, ਇਹਦਾ ਮਤਲਬ ਜੇ ਇੰਨੇ ਮੰਤਰੀ ਹੈ ਤੇ MLA ਕਿਉਂ ਨਾ ਹੋਣਗੇ। ਸੰਧੂ ਸਾਹਿਬ, ਮੇਰਾ ਮੰਨਣਾ ਇਹ ਹੈ ਵੀ ਜਿੰਨੇ MLA ਕੁਛ ਕੁ ਨੂੰ ਛੱਡ ਕੇ, ਜਿੰਨੇ MLA ਸਰਕਾਰੀ ਹੋ ਜਿਹੜੇ ਸਰਕਾਰ ਚ ਹੁੰਦੇ ਉਹਨਾਂ ਨੂੰ ਵੀ ਉਹ ਵੀ ਚੂਨਾ ਲਾਉਂਦੇ, ਤੇ ਜਿਹੜੇ ਨਹੀਂ ਹੁੰਦੇ ਚੂਨਾ ਲੱਗਦਾ ਹੀ ਹੈਗਾ, ਸਰਕਾਰ ਜਿਹੜਾ ਖਜ਼ਾਨਾ ਚ ਪੈਸਾ ਨਹੀਂ ਜਾਂਦਾ। ਦੂਜੀ ਗੱਲ, ਇਹਨਾਂ ਚੋਂ ਜਿਹੜਾ ਖਜ਼ਾਨੇ ਚ ਪੈਸਾ ਉਹਦੀ ਦੁਰਵਰਤੋਂ ਹੋਣਾ, ਜੇ ਫੰਡਾਂ ਚ ਆਉਣਾ, ਸੈਂਟਰ ਕਨੀਓ ਫੰਡ ਵੀ ਮਿਲਦੇ ਆ, ਜੇ ਉਹ ਸਹੀ ਨਹੀਂ ਵੰਡੇ ਜਾਂਦੇ, ਸਹੀ ਥਾਂ ਨਹੀਂ ਲੱਗਦੇ, ਜਿੱਥੋਂ ਪ੍ਰੋਡਕਟਿਵ ਕੰਮਾਂ ਤੇ ਜਿੱਥੇ ਸਰਕਾਰ ਨੂੰ ਆਮਦਨ ਹੋਵੇ ਉਹ ਨਹੀਂ ਜਦੋਂ ਪੂਰੇ ਹੁੰਦੇ, ਫਿਰ ਕਰਜ਼ਾ ਚੜੂਗਾ। ਦੂਜੀ, ਇਹਨਾਂ ਸਰਕਾਰਾਂ ਨੇ ਵੀ ਉਹੀ ਗੱਲ ਧੋਰੀ ਹੈ ਜਿਹੜੀ ਕਿ ਇਹ ਆਪ ਕਹਿੰਦੇ ਸੀ, ਜਿਹਦੇ ਚ ਬਿਨਾਂ ਮਤਲਬ ਤੋਂ ਜਿਹੜੀ ਆ ਆਪਣੇ ਗੇੜੇ ਮਾਰਨੇ, ਜਲਸੇ ਜਲੂਸ ਕੱਢਣੇ, ਤੇ ਹਥਿਆਰਬਾਜ਼ੀ ਕਰਨਾ, ਆ ਪੱਥਰਾਂ ਤੇ, ਆ ਨੀਂਹ ਪੱਥਰ ਹੈ ਜਿਹੜੇ ਸੰਧੂ ਸਾਹਿਬ ਤੁਸੀਂ ਇੱਥੇ ਇਹਨਾਂ ਦੇਖਿਆ, ਜੇ ਆਪਾਂ ਦੇਖਿਆ ਕਿਤੇ ਤੁਸੀਂ ਨੀਂਹ ਪੱਥਰ ਦੇਖਿਆ, ਕਿਤੇ ਬਿੱਲ ਬੋਰਡ ਦੇਖਿਆ, ਕਿਤੇ ਪੋਲੀਟੀਕਲ ਬੰਦੇ ਦਾ ਬਿੱਲ ਬੋਰਡ ਨੀ, ਇੱਥੇ ਹੋਣਗੇ ਤਾਂ ਮੇਰੇ ਖਿਆਲ ਐਕਟਰਾਂ ਦੇ ਜਾਂ ਇੰਸ਼ੋਰੈਂਸਾਂ ਦੇ ਜ਼ਰੂਰ ਹੋਣਗੇ ਮਾੜੇ ਮੋਟੇ ਜਿਹੇ, ਤੇ ਇਹਨਾਂ ਦੇ ਹਰ ਇੱਕ ਥਾਂ ਬਿੱਲ ਬੋਰਡ ਜੀ, ਜਦੋਂ ਵੀ ਆਪਦੀ ਸਕੀਮ ਉੱਥੇ ਕਿੰਨਾ ਖਰਚਾ ਜਿਹੜਾ ਇਹ ਵੀ ਉੱਥੇ ਜਿਹੜੀ ਆ, ਬੇਲੋੜੀ ਜਿਹੜੀ ਸਿਕਿਉਰਿਟੀ ਸੰਧੂ ਸਾਹਿਬ, ਬੇਲੋੜੀ ਸਿਕਿਉਰਿਟੀ ਆ ਗਾਉਣ ਵਾਲਿਆਂ ਤੇ, ਮੈਂ ਕਹੂੰਗਾ ਸਾਧ ਲਾਣੇ ਤੇ ਆਪ ਤਾਂ ਖਿੱਚੀ ਤੁਰੇ ਫਿਰਦੇ ਆ। ਸੋ ਇਹ ਸਾਰੀਆਂ ਗੱਲਾਂ ਰਲਾ ਮਿਲਾ ਕੇ, ਤੇ ਬਾਕੀ ਜਿਹੜੇ ਰੈਵਨਿਊ ਦੇ ਸੋਰਸ ਹੈ ਉਹ ਕੋਈ ਵਿਉਂਤਬੰਦੀ ਨਾਲ ਸਕੀਮ ਨਾਲ ਨਹੀਂ ਲਿਆਂਦੇ ਜਾਂਦੇ, ਜੁਮਲੇਬਾਜ਼ੀ ਕਰਕੇ ਦਿੱਤੇ ਆ, ਪੂਰੇ ਨਹੀਂ ਕੀਤੇ ਜਾਂਦੇ। ਸੰਧੂ ਸਾਹਿਬ ਇੰਨੇ ਕਹੂੰਗਾ, 3-4 ਮਹੀਨਾ ਹੈ, ਬਹੁਤ ਕੁਛ ਹੈ। ਮਿਹਰਬਾਨੀ, ਥੈਂਕ ਯੂ, ਥੈਂਕ ਯੂ, ਥੈਂਕ ਯੂ ਸ਼ੇਰ ਸਿੰਘ ਜੀ। ਮੀਨਵਾਇਲ ਹਰਦੀਪ ਸਿੰਘ ਸੋਢੀ ਵੀ ਸਾਡੇ ਨਾਲ ਜੁੜ ਗਏ ਨੇ, ਸਵਾਗਤ ਹੈ ਉਹਨਾਂ ਦਾ। ਸਿਕੰਦਰ ਸਿੰਘ ਔਜਲਾ ਨੇ ਮੈਨੂੰ ਕ੍ਰੈਡਿਟ ਕੀਤਾ ਵੀ ਆਪਣਾ ਡਾਲਰ ਦੇ ਪ੍ਰਤੀ ਆਪਣਾ ਰੁਪਈਆ 82 ਰੁਪਈਏ ਇੰਡੀਅਨ ਰੁਪੀ, ਪਾਕਿਸਤਾਨ ਦਾ ਮੈਂ ਦੱਸਿਆ ਵੀ ਆਲਮੋਸਟ 300 ਰੁਪਈਏ ਆ। ਇੱਕ ਹੋਰ ਕਾਲਰ ਜੁੜ ਗਏ ਨੇ, ਦੇਖਦੇ ਕੀ ਕਹਿੰਦੇ। ਹੈਲੋ ਹੈਲੋ, ਹਾਂਜੀ ਹਾਂਜੀ, ਫਰਮੁਖ ਬੈਂਸ ਬੋਲਦਾ ਜੀ। ਕੌਣ ਬੋਲ ਰਹੇ ਜੀ? ਬੈਂਸ। ਹਾਂਜੀ ਬੈਂਸ ਸਾਹਿਬ, ਹਾਂਜੀ ਬੈਂਸ ਸਾਹਿਬ ਜੀ, ਆਪਣੀ ਗੱਲ ਕਰੋ ਪੂਰੀ। ਹਾਂਜੀ ਹਾਂਜੀ, ਤੁਸੀਂ ਔਨ ਏਅਰ ਜੇ। ਓਕੇ ਓਕੇ ਜੀ ਜੀ, ਬੈਂਸ ਸਾਹਿਬ ਆਪਣੀ ਗੱਲ ਸ਼ੁਰੂ ਕਰੋ ਪਲੀਜ਼, ਤੁਸੀਂ ਔਨ ਏਅਰ ਜੇ। ਹਾਂਜੀ, ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਇਹ ਜਿਹੜਾ ਕੁਛ ਹੋ ਰਿਹਾ ਨਾ, ਗੌਰਮੈਂਟ ਜ਼ਿੰਮੇਵਾਰ ਤਾਂ ਵੀ ਦੇਖੋ, ਇੰਡੀਆ ਚ ਜਿਹੜਾ ਇਹਦੇ ਕੋਲ ਟੈਕਸ ਵੀ, ਜਿਹੜੇ ਵਿਧਾਇਕ ਹੈ ਜਾਂ ਸੰਸਦ ਮੈਂਬਰ ਆ ਉਹ ਵੀ ਨੀ ਭਰਦੇ ਇਨਕਮ ਟੈਕਸ ਵੀ, ਉਹ ਪਬਲਿਕ ਨੂੰ ਭਰਨਾ ਪੈਂਦਾ, ਪਬਲਿਕ ਨੂੰ ਬਿਜਲੀ ਦੇ ਦੋ, ਇਹ ਦੇ ਦੋ। ਹੁਣ ਜਿਹੜਾ ਸੰਸਦ ਪਾਰਲੀਮੈਂਟ ਬਿਲਡਿੰਗ ਬਣਾਈ ਹੈ ਉਹਦੇ ਕਿੰਨਾ ਖਰਚ ਕਰਿਆ, ਇਹ ਜੇ ਗੌਰਮੈਂਟ ਪੰਜਾਬ ਗੌਰਮੈਂਟ ਕਰਦੀ ਹੈ ਕੁਛ, ਕਰਜ਼ੇ ਤਾਂ ਦੇਣੀ ਲੈਣੀ ਚੱਕਣ ਦੀ ਲੋੜ ਹੈ ਨਹੀਂ, ਜੇ ਲੋਕ ਵੀ ਟੈਕਸ ਦੇਣ ਤੇ ਗੌਰਮੈਂਟ ਵੀ ਟੈਕਸ ਦੇਵੇ, ਜਿੰਨੇ ਵੀ ਸੰਸਦ ਮੈਂਬਰ ਬਣਦੇ ਜੋ ਵੀ ਬਣਦਾ, ਇਹ ਤਾਂ ਲੋਕਾਂ ਪਰ ਤਾਂ ਬੋਝ ਪੈ ਨਹੀਂ ਸਕਦਾ, ਲੋਕਾਂ ਨੂੰ ਸਾਰਾ ਕੁਛ ਠੀਕ ਠਾਕ ਮਿਲ ਸਕਦਾ। ਜਿਹੜਾ ਹੁਣ ਇੰਨੇ ਤਨਖਾਹ ਲੈ ਕੇ ਭੱਤੇ ਲੈ ਵੀ ਦਿੰਦੇ ਆ, ਡਰਾਈਵਰ ਵੀ ਹੈ, ਗੱਡੀਆਂ ਵੀ ਆ, ਤੇਲ ਵੀ ਇਹਨਾਂ ਨੇ ਪਬਲਿਕ ਦੇ ਸਿਰ ਤੇ ਪਾਉਣਾ, ਉਹ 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 ਇੱਥੇ ਵਾਲਾ ਕੰਮ, ਬਾਹਰ ਵਾਲਾ ਕੰਮ ਸਿਸਟਮ ਤਾਂ ਹੈ ਹੀ ਨਹੀਂ, ਬਾਹਰ ਗੌਰਮੈਂਟ ਤਾਂ ਹੀ ਫੇਰ ਨਹੀਂ ਹੁੰਦੀ, ਕਿਉਂਕਿ ਬਾਹਰ ਸਿਸਟਮ ਹੋਰ ਕੁਛ ਹੈ, ਕੋਈ ਗੱਡੀ ਨਹੀਂ ਦੇਵੇ, ਕੋਈ ਡਰਾਈਵਰ ਨਹੀਂ ਦੇਣਾ, ਕੋਈ ਤੇਲ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਉਹ ਜਿੱਦਣ ਜਾਣਾ ਆਟੋ ਆ ਉੱਤਰੇ ਉਹ ਉਹ ਉਹੀ ਖਰਚਾ ਦੇਣਾ ਉੱਥੇ ਰਹਿਣ ਦਾ ਅਤੇ ਬਾਕੀ ਰੋਟੀ ਦਾ, ਹੋਰ ਕੋਈ ਖਰਚਾ ਨਹੀਂ ਦਿੰਦੇ ਇੱਥੇ। ਇਹ ਇਹ ਤਾਂ ਇਹ ਸਾਰਾ ਟੱਬਰ, ਇੱਕ MLA ਆਇਆ, ਇੱਕ ਮੰਤਰੀ ਆਇਆ, ਇੱਕ ਸੰਸਦ ਮੈਂਬਰ ਹੈ, ਉਹਦਾ ਸਾਰਾ ਹੀ ਟੱਬਰ ਦਾ
ਸਕਿਉਰਟੀ ਦਿੱਤੀ ਫਿਰਦੇ ਹੈ, ਮੁੱਖ ਮੰਤਰੀ ਦੇ ਸਾਰੇ ਟੱਬਰ ਨੂੰ ਸਕਿਉਰਟੀ ਹੈ, ਪ੍ਰਧਾਨ ਮੰਤਰੀ ਹੈ, ਕੋਈ ਵੀ ਹੈ, ਉਹ ਸਾਰੇ ਪਰਿਵਾਰ ਨੂੰ ਸਕਿਉਰਟੀ ਕਿੰਨਾ ਖਰਚਾ ਹੁੰਦਾ ਇਹਦੇ ਇਸ ਕਰਕੇ ਇਹ ਗੌਰਮੈਂਟ ਵੀ ਕੋਈ ਵੀ ਗੌਰਮੈਂਟ ਆਵੇ ਇਹ ਆਹੀ ਆ ਰਹਿਣਾ ਇਹਦਾ ਇਹਦਾ ਕੰਮ ਕਰਾ। ਥੈਂਕ ਯੂ ਜੀ, ਥੈਂਕ ਯੂ ਬੈਂਸ ਸਾਹਿਬ, ਥੈਂਕ ਯੂ ਬੈਂਸ ਸਾਹਿਬ ਦੇ ਵਿਚਾਰ ਵੀ ਸੁਣੀ ਲੈ ਰਹੇ। ਅੰਮ੍ਰਿਤਪਾਲ ਸਿੰਘ ਔਲਖ ਦਾ ਫੇਸਬੁੱਕ 'ਤੇ ਕਮੈਂਟ ਆਇਆ ਕਿ ਪੰਜਾਬ ਦੀ ਜਨਤਾ ਨੇ ਕਦੇ ਵੀ ਰਿਆਇਤਾਂ ਦੀ ਮੰਗ ਨਹੀਂ ਕੀਤੀ, ਇਹ ਤਾਂ ਸਿਆਸਤਦਾਨ ਆਪਣੀਆਂ ਵੋਟਾਂ ਪੱਕੀਆਂ ਕਰਨ ਲਈ ਲੋਕਾਂ ਨੂੰ ਰਿਆਇਤਾਂ ਦੇ ਰਹੇ ਹਨ। ਇਹਨਾਂ ਰਿਆਇਤਾਂ ਦਾ ਭੁਗਤਾਨ ਵੀ ਲੋਕਾਂ ਨੇ ਨੂੰ ਸਿੱਧੇ ਜਾਂ ਅਸਿੱਧੇ ਰੂਪ 'ਚ ਲੋਕਾਂ ਸਿਰ ਪੈ ਜਾਂਦਾ ਹੈ। ਅਜੇ ਤਾਂ ਲੜਕੀਆਂ ਔਰਤਾਂ ਨੂੰ 1,000 ਰੁਪਏ ਪ੍ਰਤੀ ਮਹੀਨਾ ਦੇਣਾ ਹੈ, ਇਹ ਕਰਜ਼ਾ ਅਗਲੇ ਸਾਲ ਹੋਰ ਵਧੇਗਾ। ਇਹ ਅੰਮ੍ਰਿਤਪਾਲ ਸਿੰਘ ਔਲਖ ਦਾ ਕਮੈਂਟ ਹੈ। ਹੋਰ ਕਾਲਰ ਜੁੜ ਗਏ ਨੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਮੈਂ ਰਾਜ ਬੋਲ ਰਿਹਾ ਜੀ। ਹਾਂਜੀ ਰਾਜ ਸਾਹਿਬ, ਸਵਾਗਤ ਹੈ ਸ਼ੋਅ ਦੇ ਵਿੱਚ। ਇੱਕ ਮਿੰਟ ਹੋਲਡ ਕਰਿਓ, ਮੈਂ ਤੁਹਾਨੂੰ ਹੋਲਡ 'ਤੇ ਪਾ ਰਿਹਾ, ਮੈਂ ਦੋ ਕਮੈਂਟ ਪੜ੍ਹਨੇ ਚਾਹੁੰਦਾ ਹਾਂ। ਮਨਜੀਤ ਸੁਰਖਾਂ ਦਾ ਕਮੈਂਟ ਆਇਆ ਕਿ RTI ਪਾ ਕੇ ਕਿਸੇ ਨੇ ਭਗਵੰਤ ਮਾਨ ਜੀ ਦੇ ਖਰਚੇ ਬਾਰੇ ਜਾਣਕਾਰੀ ਮੰਗੀ, ਅਜੀਬ ਗੱਲ ਹੋਈ, ਉਹਨਾਂ ਨੇ ਜੋ ਮਾਨ ਸਾਹਿਬ ਦੀ MP ਕੋਟੇ ਦੀ ਦੀ ਜਾਣਕਾਰੀ ਦੇ ਦਿੱਤੀ ਕਿ ਮਾਨ ਸਾਹਿਬ ਨੇ ਉਸ ਵਿੱਚੋਂ ਕੁਝ ਨਹੀਂ ਲਿਆ ਜੀ, ਪਰ ਉਹਨਾਂ ਨੇ ਮੌਜੂਦਾ ਮੁੱਖ ਮੰਤਰੀ ਜੀ ਜਾਣਕਾਰੀ ਨਹੀਂ ਦਿੱਤੀ। ਇਹ ਮਨਜੀਤ ਸੁਰਖਾਂ ਦਾ ਕਮੈਂਟ ਹੈ ਕਿ RTI ਥੱਲੇ ਜੋ ਮੰਗੀ ਜਾਣਕਾਰੀ ਉਹ ਦਿੱਤੀ ਨਹੀਂ, ਕੋਈ ਹੋਰ ਜਾਣਕਾਰੀ ਦੇ ਦਿੱਤੀ। ਸਿੰਘ ਸਰਾਂ ਕਹਿ ਰਹੇ ਨੇ ਸਭ ਤੋਂ ਵੱਧ ਖਰਚਾ ਫਲੈਕਸ ਬੋਰਡ ਅਤੇ ਹਵਾਈ ਝੂਟਿਆਂ 'ਤੇ ਖਰਚਾ ਕੀਤਾ ਜਾਂਦਾ ਰਿਹਾ ਹੈ ਅਤੇ ਪਰਿਵਾਰ ਦੀਆਂ ਸਿਕਿਉਰਿਟੀਆਂ 'ਤੇ ਨਜਾਇਜ਼ ਖਰਚਾ ਕੀਤਾ ਜਾ ਰਿਹਾ ਹੈ। ਇਹ ਸਿੰਘ ਸਰਾਂ ਦਾ ਕਮੈਂਟ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਮੁਫਤ ਖੋਰੇ ਜਿਹੜੀਆਂ ਐਲਾਨ ਹੋ ਜਾਂਦੀਆਂ ਵਾ, ਉਹਨਾਂ 'ਤੇ ਬਹੁਤ ਜ਼ਿਆਦਾ ਖਰਚਾ। ਇਸ ਵੇਲੇ ਪਾਵਰ ਸਬਸਿਡੀ ਦਾ 25,000 ਰੁਪਈਆ ਸਾਲਾਨਾ ਖਰਚਾ, ਜੋ ਟੋਟਲ ਰੈਵਨਿਊ ਰਿਸੀਟ ਆਉਂਦੀਆਂ ਵਾ, ਜੋ ਅਸੀਂ ਲੋਕਾਂ ਤੋਂ ਟੈਕਸ ਵਗੈਰਾ ਇਕੱਠਾ ਹੁੰਦਾ ਵਾ, ਉਹਦਾ 25% ਫਰੀ ਮੁਫਤ ਜਿਹੜੀ ਫਰੀ ਬਿਜਲੀ ਆ ਉਹਦੇ 'ਤੇ ਦਿੱਤਾ ਜਾ ਰਿਹਾ ਵਾ। ਔਰ ਜੋ ਵਾਅਦੇ ਕੀਤੇ ਸੀ ਕਿ ਅਸੀਂ ਮਾਈਨਿੰਗ 'ਚੋਂ ਇੰਨਾ ਪੈਸਾ ਇਕੱਠਾ ਕਰਾਂਗੇ, ਸ਼ਰਾਬ ਤੋਂ ਇੰਨਾ ਪੈਸਾ ਇਕੱਠਾ ਕਰਾਂਗੇ, ਟਰਾਂਸਪੋਰਟ ਸੈਕਟਰ ਤੋਂ ਇੰਨਾ ਇਕੱਠਾ ਕਰਾਂਗੇ, ਉਹਦੇ ਤੋਂ ਟਾਰਗੇਟ ਤੋਂ ਕਿਤੇ ਘੱਟ ਪੈਸਾ ਇਕੱਠਾ ਕੀਤਾ ਜਾ ਰਿਹਾ। ਦੇਖਦੇ ਹਾਂ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਹਾਂਜੀ ਸੁਖਿੰਦਰ ਜੀ, ਹੋਲਡ ਕਰਿਓ, ਇਹ ਕਾਲਰ ਤੁਹਾਡੇ ਤੋਂ ਪਹਿਲਾਂ ਨੇ, ਪਹਿਲਾਂ ਉਹਨਾਂ ਦੀ ਕਾਲ 'ਤੇ ਲੈ ਕੇ ਫਿਰ ਮੈਂ ਤੁਹਾਡੀ ਕਾਲ ਲੈਣਾ। ਹੈਲੋ, ਹਾਂਜੀ ਹਾਂਜੀ ਰਾਜ, ਆਪਣੀ ਗੱਲ ਪੂਰੀ ਕਰੋ ਜੀ। ਹਾਂਜੀ ਸੰਜੀਤ ਸਾਹਿਬ, ਮੈਂ ਜਿਹੜੀ ਸਿਰਫ ਇੰਨੀ ਗੱਲ ਕਹਿਣੀ ਹੈ, ਪਿਛਲੀਆਂ ਸਰਕਾਰਾਂ ਦੀ ਗੱਲ ਲੈ ਲਓ, ਅਕਾਲੀ ਦਲ ਤੇ ਜਾਂ ਕਾਂਗਰਸ ਆਪਸ ਇਹਨਾਂ ਨੇ ਬਣਾਈ ਸੀ ਕਿ ਇੱਕ ਵਾਰੀ ਤੁਸੀਂ ਆਉਣਾ, ਇੱਕ ਵਾਰੀ ਅਸੀਂ ਆਉਣਾ। ਕਰਜ਼ਾ ਜਿਹੜਾ ਉਹਨਾਂ ਟਾਈਮ ਤੇ ਸ਼ੁਰੂ ਹੋਇਆ, ਕਿੰਨਾ ਕਰਜ਼ਾ ਕੀਤਾ? ਕਰਜ਼ਾ ਜ਼ਿਆਦਾ ਸ਼ੁਰੂ ਹੋਇਆ ਜੀ 2007 ਤੋਂ ਲੈ ਕੇ ਤੇ 17 ਤੱਕ। 2007 ਦੇ ਵਿੱਚ ਕਰਜ਼ਾ ਸੀ 55,000 ਕਰੋੜ ਤੇ 2017 ਦੇ ਵਿੱਚ ਹੋ ਗਿਆ 2.25 ਲੱਖ ਕਰੋੜ। ਠੀਕ ਹੈ ਜੀ। ਔਰ ਫਿਰ 2022 ਚ ਹੋ ਗਿਆ 2.75 ਲੱਖ ਤੇ ਹੁਣ ਹੈ 3.25 ਲੱਖ। ਦੇਖੋ ਮੈਂ ਕਿਹੜੀ ਗੱਲ ਕਰ ਰਿਹਾ, ਉਹਨਾਂ ਦੇ ਕਰਜ਼ੇ ਦੇ ਵਿੱਚ ਉਹਨਾਂ ਨੇ ਲੋਕ ਲਾਏ ਵਾਸਤੇ ਕੋਈ ਕੰਮ ਨਹੀਂ ਕੀਤਾ। ਹਾਂ, ਉਹ ਸਾਰਾ ਕਰਜ਼ਾ ਜਿਹੜਾ ਹੁਣ ਇਹਨੇ ਜਿਹੜਾ ਕਰਜ਼ਾ ਵੀ ਲਿਆ ਹੈ, ਇਹ ਸਾਰਾ ਆਪਣੇ ਲੋਕਾਂ ਵਾਸਤੇ ਯੂਜ਼ ਕੀਤਾ ਹੈ। ਉਹਨਾਂ ਪਿੱਛੇ ਸ਼ਹੀਦਾਂ ਦੇ ਵਾਸਤੇ ਜਿਹੜੀ ਵਿਡੋ ਸੀ ਉਹਨੂੰ 1 ਕਰੋੜ ਦੇ ਉਹਨਾਂ ਨੇ। ਨਹੀਂ ਜੀ, ਇਹਦੇ ਚੋਂ 25,000 ਕਰੋੜ ਜਿਹੜਾ ਵਾ ਉਹ ਆਲਮੋਸਟ ਫਰੀ ਬਿਜਲੀ ਦਾ ਖਰਚਾ ਵਾ। ਦੇਖੋ ਲੋਕਾਂ ਨੂੰ ਫਾਇਦਾ ਦੇ ਦਿੱਤਾ, ਨੁਕਸਾਨ ਨਹੀਂ ਕੀਤਾ ਕਿਸੇ, ਭੁੱਖੇ ਤੇ ਨਹੀਂ ਮਰ ਰਹੇ। ਪਰ ਜਿਹੜੇ ਇਸ਼ਤਿਹਾਰਬਾਜ਼ੀ ਵਗੈਰਾ ਜਿਹੜੀ ਹੋਈ ਆ, ਉਹ ਤੁਹਾਨੂੰ ਲੱਗਦਾ ਵਾ ਲੋਕਾਂ ਦੇ ਪੈਸਾ ਖਰਚ ਹੋ ਰਿਹਾ? ਉਹ ਇਸ਼ਤਿਹਾਰਬਾਜ਼ੀ ਦੇਖੋ ਜੀ, ਜਿਹੜੇ ਹੁਣ ਮੋਦੀ ਸਰਕਾਰ ਦੀ G20 ਹੋਈ, ਕਿੰਨੇ ਪੋਸਟ ਲਗਾਏ ਥਾਂ ਥਾਂ ਤੇ, ਕਿ ਨਹੀਂ ਉਹ ਵੀ ਗਲਤ ਆ, ਉਹ ਵੀ ਗਲਤ ਆ। ਪਰ ਟੂ ਰੋਂਗਸ ਡੋਂਟ ਮੇਕ ਵਨ ਰਾਈਟ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਇਹ ਛੋਟੇ ਜਿਹੇ ਰਾਜ ਪੰਜਾਬ ਦੇ ਵਿੱਚ ਉਹ ਥੋੜੀ ਪ੍ਰੋਗਰੈਸ ਕਰ ਰਹੇ, ਤਰੱਕੀ ਕਰ ਰਹੇ, ਜੇ ਉਹ ਐਡ ਦੇ ਰਹੇ ਆਪਣੇ ਫਿਊਚਰ ਵਾਸਤੇ, ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਇੰਡੀਆ ਦੀ ਪੂਰੀ ਪਾਰਟੀ ਮਜ਼ਬੂਤ ਹੋਵੇ। ਸੋ ਕੋਈ ਹਰਜ਼ ਨਹੀਂ ਜੇ ਇਸ਼ਤਿਹਾਰ ਦਿੱਤੇ ਜਾ ਰਹੇ, ਇਹ ਰਾਜ ਉਹਨਾਂ ਦਾ ਵਿਚਾਰ ਹੈ। ਥੈਂਕ ਯੂ। ਜਸਵਿੰਦਰ ਸਿੰਘ ਦਾ ਕਮੈਂਟ ਆਇਆ ਕਿ ਪੰਜਾਬ ਟਰੈਕਟਰਸ ਲਿਮਿਟਡ ਸਵਰਾਜ ਟਰੈਕਟਰਸ ਵੇਚਿਆ ਕੈਪਟਨ ਸਾਹਿਬ ਨੇ, ਰੈਸਟ ਹਾਊਸ ਅਤੇ ਖੰਡ ਮਿੱਲਾਂ ਵੇਚੀਆਂ ਬਾਦਲ ਸਾਹਿਬ ਨੇ, ਹੋਰ ਵੀ ਬਹੁਤ ਕੁਝ ਵੇਚਿਆ ਇਹਨਾਂ ਨੇ, ਜੇ ਸਾਰਾ ਕੁਝ ਲਾ ਲਈਏ ਤਾਂ ਨਵੀਂ ਸਰਕਾਰ ਤੋਂ ਬਹੁਤ ਜ਼ਿਆਦਾ ਹੋਣਾ ਸੀ। ਇਹ ਜਸਵਿੰਦਰ ਸਿੰਘ ਦਾ ਕਮੈਂਟ ਹੈ। ਲੱਖਾਂ ਮਾਵੀ ਕਹਿ ਰਹੇ ਨੇ, ਜਦੋਂ ਤੱਕ ਸਾਡੇ ਲੋਕ ਪੜ੍ਹਦੇ ਲਿਖਦੇ ਨਹੀਂ, ਉਦੋਂ ਤੱਕ ਤਾਂ ਸਾਡਾ ਇਹੀ ਹਾਲ ਰਹਿਣਾ, ਦਲਵੀਰ ਸਿੰਘ ਕਹਿ ਰਹੇ ਨੇ ਇੱਕ ਮੌਕਾ ਨਵਜੋਤ ਸਿੰਘ ਸਿੱਧੂ ਨੂੰ ਮਿਲਣਾ ਚਾਹੀਦਾ ਹੈ। ਮਲਕੀਤ ਮਾਨ ਮਿਰਜਾਣਾ ਕਹਿ ਰਹੇ ਨੇ, ਜਿਹੜਾ ਮੁਫਤ ਵਿੱਚ ਦਿੱਤਾ ਜਾ ਰਿਹਾ ਬਹੁਤ ਘਾਤਕ ਹੈ, ਲੋਕਾਂ ਦੀ ਆਦਤ ਬਣ ਜਾਊ, ਫਿਰ ਇਹਨਾਂ ਨੇ ਮੁਫਤਖੋਰੀ ਨੂੰ ਆਪਣਾ ਹੱਕ ਸਮਝਣਾ। ਜਿੰਨਾ ਚਿਰ ਮਿਲੂ ਮੁਫਤ ਦਾ ਮਾਲ, ਇੱਕ ਸਾਡੇ ਵਿੱਚ
ਇਹ ਲੋਕ ਵੀ ਜੋ ਲੋਕਾਂ ਨੂੰ ਆਪਣੇ ਫਾਇਦੇ ਲਈ ਗਲਤ ਪ੍ਰਚਾਰ ਕਰਦੇ ਹਨ। ਮਲਕੀਤ ਮਾਨ ਮਿਰਜਾਣਾ ਦਾ ਕਮੈਂਟ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ, ਹਾਂਜੀ ਸਰ, ਹਾਂਜੀ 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 ਭਾਈ ਸਾਹਿਬ, ਹਾਂਜੀ ਸਰ, ਜੋ ਵੀ ਗੱਲਾਂ ਹੋ ਰਹੀਆਂ ਨੇ ਮੋਸਟਲੀ ਪ੍ਰੋਪਗੈਂਡਾ, ਥੋੜੀ ਜਿਹੀ ਤੁਸੀਂ ਇਨਫੋਰਮੇਸ਼ਨ ਜ਼ਰੂਰ ਦਿੱਤੀ ਹੈ ਕਿ ਜੋ ਹਰਪਾਲ ਚੀਮਾ ਜੀ ਨੇ ਦੱਸਿਆ ਕਿ ਇੰਨਾ ਬੈਕ ਦਾ ਡੈਟ ਹੈ ਪਲੱਸ ਇੰਟਰਸਟ ਰੇਟ ਹੈ। ਅਗਰ ਤੁਸੀਂ ਬਜਟ ਦੇ ਵਿੱਚ ਐਲੋਕੇਸ਼ਨ ਦੇਖੋਗੇ ਤਾਂ ਉਹਨਾਂ ਕਿਹਾ ਸੀ 22,000 ਪ੍ਰਿੰਸੀਪਲ ਹੋਏਗਾ, ਕੋਈ 11,000 ਇੰਟਰਸਟ ਹੋਏਗਾ। ਅਗਰ ਤੁਸੀਂ ਇਹ 2 ਸਾਲਾਂ ਦਾ ਦੇਖੋ ਤੇ ਦੇ ਸ਼ੁੱਡ ਬੀ ਆਲਮੋਸਟ 66,000 ਕਰਜ਼ਾ ਵਧਣਾ ਚਾਹੀਦਾ, ਰਾਈਟ? ਬਟ ਫਿਲਹਾਲ ਉਹਨਾਂ ਨੇ ਵਧਿਆ, ਦੈਟ ਮੀਨਸ ਜੋ ਰੇਟ ਹੈ ਉਹ ਘੱਟ ਹੀ ਹੋ ਰਿਹਾ ਹੈ। ਦੂਜੀ ਗੱਲ ਹੋਰ, ਆਪਣਾ ਜੋ ਪੰਜਾਬ ਦਾ ਬਜਟ ਸੀ ਉਹ 145 ਜਾਂ 150 ਲੈਕਸ ਤੋਂ ਲੈ ਕੇ 195 ਤੱਕ ਲੈ ਗਏ ਨੇ, ਮਤਲਬ ਐਡੀਸ਼ਨਲ ਉਹਨਾਂ 40,000 ਸਪੈਂਡਿੰਗ ਵਿੱਚ ਇੰਕਲੂਡ ਕੀਤੀਆਂ ਨੇ। ਉਹਦੇ ਬਾਵਜੂਦ ਵੀ ਅਗਰ ਤੁਸੀਂ ਦੇਖੋ ਤਾਂ ਕੋਈ ਨਿਊ ਕਰਜ਼ਾ ਨਹੀਂ ਵਧਿਆ, ਜੋ ਵੀ ਇਨਕਰੀਜ਼ ਹੋ ਰਹੀ ਹੈ ਪਿਛਲੇ ਬੈਂਕ ਕਰਜ਼ੇ ਦੇ ਨਾਲ ਹੀ ਹੋ ਰਹੀ ਹੈ ਉਹਦਾ ਪ੍ਰਿੰਸੀਪਲ। ਪਰ ਸੁਖਿੰਦਰ ਜੀ, ਜੋ ਪੰਜਾਬ ਦੀ ਵਿੱਤੀ ਹਾਲਤ ਇਸ ਵੇਲੇ ਆ, ਇੰਨੀ ਕ੍ਰਿਟੀਕਲ ਵਿੱਤੀ ਹਾਲਤ ਕਦੀ ਨਹੀਂ ਸੀ। ਪੰਜਾਬ ਦਾ ਡੈਟ ਟੂ ਜੀ, ਇੱਕ ਮਿੰਟ, ਡੈਟ ਟੂ ਸੁਖਿੰਦਰ ਜੀ, ਡੈਟ ਟੂ ਜੀ ਐਸ ਡੀ ਪੀ ਰੇਸ਼ੀਓ 48% ਆ। ਡੈਟ ਟੂ ਜੀ ਐਸ ਡੀ ਪੀ ਰੇਸ਼ੀਓ 48% ਆ, ਸਾਰੀਆਂ ਸਟੇਟਾਂ ਨਾਲੋਂ ਜ਼ਿਆਦਾ ਵਾ। ਹਾਲਾਂਕਿ ਕੁਝ ਸਟੇਟਾਂ ਦਾ ਕਰਜ਼ਾ ਸਾਡੇ ਨਾਲੋਂ ਜ਼ਿਆਦਾ, ਪਰ ਡੈਟ ਟੂ ਜੀ ਐਸ ਡੀ ਪੀ ਗਰੋਸ ਸਟੇਟ ਡੋਮੈਸਟਿਕ ਪ੍ਰੋਡਕਟ ਜਿਹੜਾ ਵਾ, ਬੜਾ ਮਾੜਾ ਵਾ। ਇਹਦਾ ਮਤਲਬ ਹੈ ਜੋ ਵੀ ਅਸੀਂ ਕਰਜ਼ਾ ਲੈਂਦੇ ਹਾਂ ਉਹਦਾ ਸਾਨੂੰ ਇੰਟਰਸਟ ਰੇਟ ਬਹੁਤ ਜ਼ਿਆਦਾ ਦੇਣਾ ਪੈਂਦਾ। ਸਰ, ਹਾਫ ਇਨਫੋਰਮੇਸ਼ਨ ਹੈ, ਲਾਸਟ ਈਅਰ ਦਾ ਜੀ ਐਸ ਡੀ ਪੀ ਆਪਣਾ ਸੀ ਆਈ ਥਿੰਕ 7.5 ਜਾਂ 7.6 ਸੀ, ਇਸ ਸਾਲ ਦਾ 9.5 ਚੱਲ ਰਿਹਾ, ਇਟ ਕੰਸੀਡਰਡ ਵੈਰੀ ਗੁੱਡ। ਇੰਡੀਅਨ ਗਵਰਨਮੈਂਟ ਇਜ਼ ਐਟ ਅਰਾਊਂਡ 7%, ਜੋ ਫੇਕ ਨੰਬਰ ਦੇ ਰਹੀ ਹੈ ਔਨ ਆਲ ਦੈਟ, ਬਟ ਐਕਚੁਅਲੀ ਦੇ ਮਾਈਟ ਬੀ ਅਰਾਊਂਡ 5-6, ਬਟ ਈਵਨ ਇਫ ਯੂ ਟੇਕ ਇੰਡੀਅਨ ਗਵਰਨਮੈਂਟ ਨੰਬਰ, 7% ਦੇ ਆਸ ਪਾਸ ਚੱਲ ਰਿਹਾ ਹੈ ਐਂਡ ਪੰਜਾਬ ਦਾ 9.5 ਚੱਲ ਰਿਹਾ ਹੈ। ਤਾਂ ਵਿੱਤੀ ਹਾਲਤ ਕਿੱਥੋਂ ਖਰਾਬ ਹੋ ਗਈ ਜਦੋਂ ਉਹਨਾਂ ਦਾ ਬਜਟ ਹੀ ਉਹਨਾਂ ਨੇ ਇਨਕਰੀਜ਼ ਕਰ ਲਿਆ 150,000 ਤੋਂ ਲੈ ਕੇ 195 lakh ਤੱਕ, ਤੇ ਉਹ ਤੇ ਗਰੋਥ ਹੀ ਹੋ ਰਹੀ ਹੈ ਔਰ ਨਿਆ ਕਰਜ਼ਾ ਨਹੀਂ ਹੈ ਜਿੱਦਾਂ ਕਹਿ ਰਹੇ, ਤਾਂ ਫਿਰ ਕਿੱਥੋਂ ਹੋ ਰਿਹਾ? ਦੂਜਾ, ਅਗਰ ਤੁਸੀਂ ਜੀ ਐਸ ਟੀ ਕਲੈਕਸ਼ਨ ਦੇਖੋ, ਹੁਣੇ ਜੋ ਉਹਨਾਂ ਸਪਟੈਂਬਰ ਦੇ ਵਿੱਚ ਦਿੱਤੀ ਹੈ, ਆਲਮੋਸਟ 31% ਇਨਕਰੀਜ਼ ਹੋਇਆ ਰੈਵਨਿਊ। ਸੋ ਦਾ ਪੈਰਾਮੀਟਰ ਆਰ ਪੋਜ਼ਿਟਿਵ, ਓਨਲੀ ਪ੍ਰੋਪਗੈਂਡਾ ਇਜ਼ ਨੈਗੇਟਿਵ। ਹਾਂਜੀ, ਕਰਜ਼ਾ ਵੱਧ ਗਿਆ। ਦੇਖੋ, ਇਹ ਤੇ ਜਗਲਰੀ ਆਫ ਫਿਗਰਸ ਆ, ਜਗਲਰੀ ਆਫ ਫਿਗਰਸ ਆ। ਬਟ ਐਨੀਵੇ, ਹੁਣ ਅਗਲੀ ਬਜਟ ਆ ਜਾਣੀ ਆ ਮਾਰਚ ਦੇ ਵਿੱਚ, ਉਹਦੇ 'ਚ ਸਾਰੀ ਕਲੀਅਰ ਹੋ ਜਾਣੀ ਗੱਲ। ਥੈਂਕ ਯੂ ਭਾਈ ਸਾਹਿਬ, ਤੁਹਾਡਾ ਖਿਆਲ ਆ, ਸੁਖਿੰਦਰ ਦਾ ਖਿਆਲ ਆ ਕਿ ਵਧੀਆ ਕੰਮ ਹੋ ਰਿਹਾ, ਅੱਗੇ ਨਾਲ ਬਿਹਤਰ ਕੰਮ ਹੋ ਰਿਹਾ। They are going better than what their projection was in the budget because their revenue is increasing more than what they had anticipated. Sure. Halanki, ਹੋਰ ਅੱਗੇ ਚੱਲ ਕੇ ਵਧੇਗਾ ਕਿਉਂਕਿ ਹੁਣ ਹੀ ਇਹਨਾਂ ਨੇ ਲਾਂਚ ਕੀਤੀ ਹੈ, ਬਿੱਲ ਲਾਓ, ਇਨਾਮ ਪਾਓ ਉਹਦੇ ਨਾਲ, ਕਿਉਂਕਿ ਬਹੁਤ ਸੇ ਦੁਕਾਨਦਾਰ ਆਪਣਾ ਦਿਖਾਉਂਦੇ ਹੀ ਨਹੀਂ, ਪੱਕਾ ਬਿੱਲ ਦਿੰਦੇ ਹੀ ਨਹੀਂ ਹੈ। ਤੁਸੀਂ 100 ਰੁਪਏ ਦਾ ਸਮਾਨ ਲਿੱਤਾ ਗਰੋਸਰੀ ਵਾਲੇ, ਤੋਂ ਸਮਾਨ ਦਿੱਤਾ ਹੱਥ ਨਾਲ ਲਿਖ ਕੇ, ਉਹ ਤੁਹਾਨੂੰ ਦੇ ਦਿੰਦੇ ਨੇ, ਰਾਈਟ? ਤੋਂ ਕੱਚੀ ਸਲਿੱਪ ਚੱਲ ਰਹੀ ਸੀ, ਪੂਰੇ ਰੈਵਨਿਊ ਤੋਂ ਉੱਥੋਂ ਹੀ ਆਉਂਦੇ ਨੇ। ਨਾਓ ਦੇ ਆਰ ਪੁਟਿੰਗ ਅ ਚੈੱਕ ਔਨ ਦੈਟ ਵਨ ਪ੍ਰੋਪਰਟੀ ਦੀ। ਆਪਾਂ ਜਦੋਂ ਰਜਿਸਟ੍ਰੇਸ਼ਨ ਕਰਾਈ ਦੀ ਹੈ, 20 lakh ਦੀ ਪ੍ਰੋਪਰਟੀ ਦੀ ਆਪਾਂ 10 lakh ਕਰਕੇ ਕਰਾਈ ਦੀ ਹੈ, ਵੀ ਲੂਜ਼ ਪ੍ਰੋਪਰਟੀ ਰੈਵਨਿਊ ਦੇ ਆਰ, ਦੇ ਗੋਨਾ ਸੂਨ ਪੁਟ ਅ ਕਰਵਸ ਔਨ ਦੈਟ ਵਨ। ਸੋ ਦੇ ਆਰ ਟੇਕਿੰਗ ਰਾਈਟ ਸਟੈਪ ਟੂ ਇਨਕਰੀਜ਼, ਵਿਚ ਇਜ਼ ਸ਼ੋਇੰਗ 30%। ਥੈਂਕ ਯੂ, ਦੀ ਗਵਰਨਮੈਂਟ ਇਜ਼ ਟੇਕਿੰਗ ਦੀ ਰਾਈਟ ਸਟੈਪਸ ਟੂ ਇਨਕਰੀਜ਼ ਰੈਵਨਿਊ। ਸਿੰਘ ਸਰਾਂ ਕਹਿ ਰਹੇ ਨੇ, ਪੰਜਾਬ ਦੀ ਆਮਦਨ ਦਾ 22% ਪੈਸਾ ਲਏ ਹੋਏ ਵਿਆਜ ਦੇ ਵਿੱਚ ਜਾਂਦਾ ਹੈ, ਭਗਤ ਤਾਂ ਹੋ ਰਹੇ ਨਜਾਇਜ਼ ਖਰਚੇ ਨੂੰ ਵੀ ਸਹੀ ਕਹੀ ਜਾਣਾ ਹੈ। ਸਾਰੇ ਭਾਰਤ ਵਿੱਚੋਂ ਇਕੱਲਾ ਪੰਜਾਬ ਹੀ ਵਿਆਜ ਦੀ ਇਸ ਹਾਲਤ ਦੇ ਵਿੱਚ ਹੈ। ਮੀਨਵਾਇਲ ਦਲਵੀਰ ਸਿੰਘ, ਨਿਸ਼ਾਨ ਢਿੱਲੋਂ ਅਤੇ ਮਿਸਕੀ ਗੁਪਤਾ ਵੀ ਸਾਡੇ ਨਾਲ ਜੁੜ ਗਏ ਨੇ। ਮਿਸਕੀ ਗੁਪਤਾ ਕਹਿ ਰਹੇ ਨੇ, ਸਾਰੀ ਪਾਰਟੀਆਂ ਦੇ ਸਾਰੇ ਭਗਤਾਂ ਨੂੰ ਵਧਾਈਆਂ ਕਿਉਂਕਿ ਇਹਨਾਂ ਦੀਆਂ ਪਾਰਟੀਆਂ ਦੇ ਲੀਡਰ ਸਹੀ ਹਨ। ਮਤਲਬ ਇਹ ਹੈ ਵੀ ਹਰ ਬੰਦਾ ਆਪਣੇ, ਲੇਕਿਨ ਮੇਰੀ ਆਪਣੀ ਫੀਲਿੰਗ ਆ, ਮੈਂ 45 ਸਾਲ ਤੋਂ ਪੰਜਾਬ ਨੂੰ ਵਾਚ ਕਰਦੇ ਰਿਹਾ ਐਜ਼ ਜਰਨਲਿਸਟ ਵੀ, ਐਜ਼ ਪੋਲੀਟੀਸ਼ੀਅਨ ਵੀ। ਮੇਰਾ ਖਿਆਲ ਕੋਈ ਬਹੁਤਾ ਫਰਕ ਨਹੀਂ ਪੁਰਾਣੀਆਂ ਸਰਕਾਰਾਂ ਔਰ ਇਸ ਸਰਕਾਰ ਦੇ ਵਿੱਚ, ਪਰ ਖੈਰ ਮੈਂ ਆਪਣਾ ਵਿਊ ਜਿਹੜਾ ਵਾ ਉਹ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਦਊਂਗਾ, ਉਸ ਤੋਂ ਪਹਿਲਾਂ ਮੈਂ ਤੁਹਾਡੇ ਵਿਊਜ਼ ਲੈਣੇ ਆ। ਖਰੈਤੀ ਲਾਲ, ਸੁਰਿੰਦਰ ਸਿੰਘ ਵੀ ਸਾਡੇ ਨਾਲ ਫੇਸਬੁੱਕ 'ਤੇ ਜੁੜ ਗਏ ਨੇ, ਉਹਨਾਂ ਦਾ ਵੀ ਸਵਾਗਤ ਹੈ। ਹੁਣ 4 ਕਾਲਰ ਹੋਲਡ ਕਰ ਰਹੇ ਨੇ, ਇੱਕ ਕਰਕੇ ਮੈਂ ਸਾਰੀਆਂ ਕਾਲਸ ਜਿਹੜੀਆਂ ਉਹ ਲੈਣ ਲੱਗਾ ਵਾਂ। ਵਿਲ ਟੇਕ ਦੀ ਫਸਟ ਕਾਲ। ਹੈਲੋ ਸੰਦੋ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕੈਪਟਨ ਇਕਬਾਲ ਸਿੰਘ ਜੀ, ਥੋੜ੍ਹਾ ਜਿਹਾ ਬਰੀਫ ਰਿਹੋ, ਕਾਲਰ ਕਾਫੀ ਜੁੜੇ ਹੋਏ ਆ। ਮੈਂ ਸਵੇਰ ਦਾ ਨੋਟ ਕਰੀ ਜਾਂਦਾ, ਆਹ ਕਾਂਗਰਸ ਸਰਕਾਰ 2,82,000 ਕਰੋੜ ਰੁਪਇਆ ਕਰਜ਼ਾ ਛੱਡ ਕੇ ਗਈ, ਇਸ ਵਿੱਚ ਕੋਈ ਸ਼ੱਕ ਨਹੀਂ। ਇਹਨਾਂ ਨੇ 48,000 ਕਰੋੜ ਕਰਜ਼ਾ ਲਿਆ, ਤੇ ਤੁਸੀਂ ਵੀ ਕਹਿ ਰਹੇ ਹੈ ਕਿ 47,000 ਕਰੋੜ ਮੋੜਿਆ, ਜਿਹੜੇ 36,000 ਨੌਕਰੀਆਂ ਦਿੱਤੀਆਂ ਉਹਨਾਂ ਨੂੰ ਤਨਖਾਹ ਕਿੱਥੋਂ ਦੇਊਗੀ? ਤੁਸੀਂ ਵੀ ਇਸ ਪਾਰਟੀ ਵਿੱਚ ਰਹੇ ਹੋ, ਮੈਨੂੰ ਇਹ ਦੱਸੋ ਤੁਸੀਂ ਕੋਈ ਸੁੱਖ ਬਲਾਸ ਹੋਟਲ ਬਣਾ ਲਿਆ
400 ਬੱਸਾਂ ਬਣਾਈਆਂ, ਕੁਖ ਬਲਾਸ ਹੋਟਲ ਕਿਸੇ ਦਾ ਨਹੀਂ, ਅੰਮ੍ਰਿਤਸਰ ਏਅਰਪੋਰਟ ਤੋਂ ਉਰਲੇ ਪਾਸੇ ਜਦੋਂ 2018 ਚ ਆਇਆ ਸੀ 10 ਮੰਜ਼ਿਲਾ ਹੋਟਲ ਬਣ ਰਿਹਾ ਸੀ। ਹੁਣ ਇਹ ਨਾ ਪੁੱਛਿਓ ਵੀ ਕਿਹਦੇ ਵਾਸਤੇ ਆਈ ਕੇ ਗੁਜਰਾਲ ਨੂੰ ਉਦੋਂ ਰੌਲਾ ਪਿਆ ਸੀ ਕਿ ਕਰਜ਼ਾ ਮਾਫ਼ ਹੋ ਗਿਆ, ਕੱਖ ਨਹੀਂ ਸੀ ਹੋਇਆ। ਜਦੋਂ ਵਾਜਪਾਈ ਸਾਹਿਬ ਆਏ ਉਹਨਾਂ ਕਲੀਅਰ ਕਰਤਾ ਕਿ ਨਹੀਂ ਹੋਇਆ ਨਹੀਂ ਹੋਇਆ। ਬਾਦਲ ਸਾਹਿਬ ਕਹਿੰਦੇ ਚੁੱਪ ਕਰੋ, ਅਸੀਂ ਆਈ ਕੇ ਗੁਜਰਾਲ ਨੂੰ ਸਨਮਾਨਿਤ ਕਰ ਚੁੱਕੇ, ਸਾਡੀ ਬੇਇੱਜ਼ਤੀ ਹੋਊਗੀ। ਜਦੋਂ ਬੀਬੀ ਭੱਟਲ ਨੇ ਇਹ ਐਲਾਨ ਕਰਤਾ, 6 ਮਹੀਨੇ ਮੁੱਖ ਮੰਤਰੀ ਰਹੀ ਸੀ, ਕਿ ਮੈਂ 7 ਏਕੜ ਤੱਕ ਮਾਫ਼ ਕਰੂੰਗੀ, 7 ਏਕੜ 2 ਵੀਲਰ ਵੀ। ਬਾਦਲ ਸਾਹਿਬ ਦੇ ਹੱਥ ਮੁੱਦਾ ਆ ਗਿਆ, ਸਾਰਿਆਂ ਦੀ ਮਾਫ਼ ਕਰਤੀ। ਕੈਪਟਨ ਸਾਹਿਬ ਜਾਂਦੇ ਜਾਂਦੇ ਬੱਸਾਂ ਦਾ ਬੀਬੀਆਂ ਦਾ ਕਿਰਾਇਆ ਮਾਫ਼ ਕਰਦੇ, ਉਹ ਕੰਡਕਟਰ ਵੀ ਰੋਈ ਜਾਂਦੇ ਆ, ਬੀਬੀਆਂ ਰੋਜ਼ ਕੰਡਕਟਰਾਂ ਦੇ ਝੱਗੇ ਪਾੜ ਦਿੰਦੀਆਂ। ਹੁਣ ਇਹ ਸਰਕਾਰ ਕੀ ਕਰੇ? ਆਟਾ ਦਾਲ ਸਕੀਮ ਉਹ ਇਹਨਾਂ ਨੇ ਨੀ ਲਾਈ। ਪਹਿਲਾਂ ਤੇ ਹਰ ਪਿੰਡ ਦੇ ਵਿੱਚ ਇਸ ਵੇਲੇ ਸਰਵੇ ਹੋ ਰਿਹਾ, ਕਈਆਂ ਪਿੰਡਾਂ ਦੇ ਵਿੱਚ ਇਹਨਾਂ ਨੇ ਬੰਦ ਕਰਤਾ, ਨਵੇਂ ਸਰਵੇ ਹੋਣਗੇ, ਕਾਰਡ ਬਣਨਗੇ, ਫਿਰ ਮਿਲੂਗਾ। ਹਰ ਵਿਅਕਤੀ ਦਾ 5 ਲੱਖ ਦਾ ਜਿਹੜਾ ਨਾ ਬੀਮਾ ਹੋ ਰਿਹਾ ਇਸ ਵੇਲੇ, ਮੈਂ ਪਿੰਡਾਂ ਚੋਂ ਪਤਾ ਕੀਤਾ, ਉਹਨਾਂ ਦਾ ਇਲਾਜ ਫਰੀ ਹੋਊਗਾ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਵੀ ਤਾਂ ਉੱਥੇ ਰਹਿ ਕੇ ਹੈ, ਤੁਹਾਡੇ ਪੱਲੇ 70,000 ਪਿੰਛੜੀ ਪਈ ਹੈ। ਜੇ ਤੁਸੀਂ ਕੋਈ ਬੱਸ ਬਣਾਈ ਹੈ ਤਾਂ ਤੁਸੀਂ ਆਪ ਮੈਨੂੰ ਦੱਸ ਦਿਓ, 300 ਯੂਨਿਟ ਬਿਜਲੀ ਇਹਨਾਂ ਨੇ ਮਾਫ਼ ਕੀਤੀ, ਉਹ ਗਲਤ ਹੋਇਆ ਆਪ ਪਾਰਟੀ ਤੋਂ। ਕੋਈ ਉਹਨਾਂ ਲੋਕਾਂ ਦੀ ਮਾਫ਼ ਕਰਨੀ ਚਾਹੀਦੀ ਸੀ ਜਿਹੜੇ ਗਰੀਬ ਹੈ, ਇਹ ਹੋਣੀ ਚਾਹੀਦੀ ਹੈ। 2 ਵੇਲ ਜਿਹੜੇ ਹੈਗੇ ਆ ਨਾ, ਕਮ ਸੇ ਕਮ 10-15 ਕਿੱਲੇ ਵਾਲੇ, ਉਹਨਾਂ ਦਾ ਬਾਕੀਆਂ ਨੂੰ ਲਾਉਣਾ ਚਾਹੀਦਾ। ਇਹ ਵੀ ਵੋਟ ਬੈਂਕ ਵਾਲੇ ਪਾਸੇ ਝਾਕਦੇ, ਹੁਣ ਤੁਸੀਂ ਜਵਾਬ ਦੇ ਦਿਓ। ਹੋਰ ਸਵਾਲ ਹੈ ਤਾਂ ਮੈਂ ਜਵਾਬ ਦਿੰਦਾ। ਥੈਂਕ ਯੂ ਜੀ, ਥੈਂਕ ਯੂ ਕੈਪਟਨ ਇਕਬਾਲ ਸਿੰਘ ਜੀ। ਪੂਰੀ ਗੱਲ ਹੋ ਗਈ ਤੁਹਾਡੀ, ਕੈਪਟਨ ਇਕਬਾਲ ਸਿੰਘ ਨੇ ਬੜੇ ਵਿਸਥਾਰ ਦੇ ਵਿੱਚ ਦੱਸਿਆ ਵੀ ਇਹ ਸਰਕਾਰ ਕੀ ਕਰ ਰਹੀ ਆ, ਇਹ ਵੀ ਦੱਸਿਆ ਵੀ ਇਹ ਸਰਕਾਰ ਜੋ ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਸੀ, ਜਿਵੇਂ ਸਾਰਿਆਂ ਦੀ ਬਿਜਲੀ ਮਾਫ਼ ਕਰਨੀ, ਸਿਰਫ ਕੁਝ ਲੋਕਾਂ ਦੀ ਕਰਨੀ ਚਾਹੀਦੀ ਸੀ ਜਿਹੜੇ ਲੋੜਵੰਦ ਸੀ, ਇਹ ਕੈਪਟਨ ਇਕਬਾਲ ਸਿੰਘ ਦਾ ਵਿਚਾਰ ਆ। ਮੇਰੇ ਨਾਲ ਮਿਸਕੀ ਗੁਪਤਾ ਦਾ ਕਮੈਂਟ ਆਇਆ ਕਿ ਮਾਫ਼ੀ ਚਾਹੁੰਦਾ ਹਾਂ, ਮੁੱਦੇ ਤੋਂ ਹਟ ਕੇ ਜਾਣਕਾਰੀ ਚਾਹੁੰਦਾ ਹਾਂ ਕਿ ਇਹ ਕੀ ਇਹ ਸੱਚ ਹੈ ਕਿ 25 ਤੋਂ 30 ਸਬ ਇੰਸਪੈਕਟਰ ਰਾਜਸਥਾਨ ਵਿੱਚ ਵੋਟਰ ਦੇ ਤੌਰ 'ਤੇ ਤੈਨਾਤ ਸਨ, ਵੇਟਰ ਦੇ ਤੌਰ 'ਤੇ 25-30 ਸਬ ਇੰਸਪੈਕਟਰ ਰਾਜਸਥਾਨ ਵਿੱਚ ਵੇਟਰ ਦੇ ਤੌਰ 'ਤੇ ਤੈਨਾਤ ਸਨ, 20-30 ਨਵੀਆਂ ਗੱਡੀਆਂ ਕਢਾ ਕੇ ਉਦੈਪੁਰ ਵਿੱਚ ਹੋ ਰਹੇ ਵਿਆਹ ਫੰਕਸ਼ਨ ਲਈ ਕਢਾਈਆਂ ਗਈਆਂ। ਮਿਸਕੀ ਗੁਪਤਾ ਜੀ, ਇਹਦੇ ਬਾਰੇ ਮੈਂ ਕੁਝ ਸੋਸ਼ਲ ਮੀਡੀਆ 'ਤੇ ਪੋਸਟ ਪੜ੍ਹੀਆਂ ਵਾਂ ਕਿ ਰਾਘਵ ਚੱਡੇ ਦੇ ਵਿਆਹ ਦੇ ਵਿੱਚ ਕੁਝ ਪੰਜਾਬ ਪੁਲਿਸ ਦੇ ਕਰਮਚਾਰੀ ਉੱਥੇ ਤਾਇਨਾਤ ਸਨ, ਪਰ ਮੈਨੂੰ ਇਹਦੇ ਬਾਰੇ ਉਹ ਵੈਲੇ ਦੇ ਤੌਰ 'ਤੇ ਉੱਥੇ ਕੰਮ ਕਰ ਰਹੇ ਸਨ, ਪਰ ਲੇਕਿਨ ਮੈਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ। ਜਦੋਂ ਪੂਰੀ ਜਾਣਕਾਰੀ ਹੋਈ ਤਾਂ ਕਿਸੇ ਦਿਨ ਇਹਦੇ 'ਤੇ ਵੀ ਵਿਚਾਰ ਚਰਚਾ ਕਰ ਲਾਂਗੇ। ਮਨਜੀਤ ਸੁਰਖਾਮ ਦਾ ਵੀ ਕਮੈਂਟ, ਤਾਜ਼ਾ ਕਮੈਂਟ ਤੁਸੀਂ ਫੇਸਬੁੱਕ 'ਤੇ ਦੇਖ ਸਕਦੇ ਜੀ। ਵਿਲ ਟੇਕ ਦੀ ਨੈਕਸਟ ਕਾਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਤੁਸੀਂ ਬੋਲ ਰਹੇ ਜੀ ਲਕਸ਼ਮਣ ਸਿੰਘ ਸੱਗੂ? ਹਾਂਜੀ ਸੱਗੂ, ਹਾਂਜੀ ਹਾਂਜੀ ਸੰਧੂ ਸਾਹਿਬ, ਗੱਲ ਇਹ ਆ, ਪੁਆਇੰਟ ਤਾਂ ਤਕਰੀਬਨ ਸਾਰਿਆਂ ਨੇ ਦੱਸ ਹੀ ਦਿੱਤੇ ਆ। ਇਹ ਜਦੋਂ ਆਪਾਂ ਕਿਸੇ ਇੱਕ ਖੇਤ ਹੁੰਦਾ ਨਾ, ਜਾਂ ਆਪਾਂ ਕਿਸੇ ਪਿੰਡ ਨੂੰ ਜਾਣਾ ਹੁੰਦਾ, ਉਹਦੇ ਵਿੱਚ ਦੀ ਜਦੋਂ ਇੱਕ ਆਦਮੀ ਤੁਰ ਪਏ ਤੇ ਮੁੜ ਕੇ ਡੰਡੀ ਪੱਕੀ ਬਣ ਜਾਂਦੀ ਹੈ। ਜੀ ਜੀ, ਉਹ ਜਿਹੜੀ ਹੈ ਕਾਂਗਰਸ ਨੇ ਕੀਤੀ ਹੈ, ਬੀਬੀ ਭੱਟਲ ਨੇ ਉਸ ਟਾਈਮ ਪੱਕੀ 97 ਚ, ਜੋ 97 ਚ ਕੀਤਾ ਉਹ ਪੱਕੀ ਡੰਡੀ ਬਣ ਗਈ। ਹਾਂਜੀ, ਅੱਛਾ, ਉਸ ਤੋਂ ਬਾਅਦ ਉਦੋਂ ਇੱਕ ਪ੍ਰਪੋਜ਼ਲ ਵੀ ਚੱਲਿਆ ਸੀ ਕਿ 8-8 ਕਿੱਲੇ ਵਾਲਿਆਂ ਦੀ ਬਿਜਲੀ ਮਾਫ਼ ਹੋਊਗੀ, ਪਰ ਇਹਨਾਂ ਨੇ 100-100 ਕਿੱਲੇ ਵਾਲੇ ਬਾਦਲਾਂ ਬਣਾ ਦੇ, 100-100 ਮੋਟਰਾਂ ਲੱਗੀਆਂ ਉਹਨਾਂ ਦੀਆਂ ਬੰਦ ਕਰਤੀਆਂ। ਇਹਦੇ ਕੋਈ ਕੈਟਾਗਰੀਜੇਸ਼ਨ ਹੋਣਾ ਚਾਹੀਦਾ ਸੀ, ਗਰੀਬੀ ਰੇਖਾ ਤੇ ਕਿਹੜੇ ਬੰਦੇ ਆ ਰਹੇ ਆ, ਜਿਹਨਾਂ ਘਰਾਂ ਦੇ ਵਿੱਚ 50-50 ਹਜ਼ਾਰ ਤਨਖਾਹ ਲੈਣ ਵਾਲੇ ਆ, ਜਾਂ 20-20 ਕਿੱਲੇ ਜਿਹਨਾਂ ਕੋਲ ਹੈਗੇ ਆ, ਜਿਹਨਾਂ ਚੰਗੀ ਰੋਟੀ ਪੱਕਦੀ ਆ, ਉਹਨਾਂ ਨੂੰ ਇਹ ਸਹੂਲਤਾਂ ਕਿਉਂ? ਅੱਛਾ, ਫਿਰ ਇਹ ਇੱਕ ਦਿਨ ਮੇਰੀ ਗੱਲ ਸੁਣੋ, ਤੁਹਾਡੇ ਵਰਗਾ ਜਾਂ ਮੇਰੇ ਵਰਗਾ ਚੀਫ ਮਿਨਿਸਟਰ ਬਣ ਜਾਏਗਾ ਨਾ, ਤੇ ਉਹ ਬਿਲਕੁਲ ਸਭ ਕੁਛ ਕੱਟ ਲੱਗ ਲਾਊਗਾ। ਇੱਕ ਦਿਨ ਕਿਸੇ ਚੀਫ ਮਿਨਿਸਟਰ ਨੂੰ ਬਲੀ ਦਾ ਬੱਕਰਾ ਬਣਨਾ ਪੈਣਾ, ਇਹ ਸਭ ਰਿਆਇਤਾਂ ਜਿਹੜੀਆਂ ਉਹ ਖਤਮ ਕਰਨੀਆਂ, ਕਿਸੇ ਦਿਨ ਸਖਤ ਫੈਸਲੇ ਲੈਣੇ ਪੈਣੇ ਆ। ਪਰ ਸੱਗੂ ਸਾਹਿਬ, ਇਸ ਵੇਲੇ ਦੇ ਹਾਲਾਤ ਇਹ ਬਣੇ ਆ, ਇਸ ਵੇਲੇ ਤੇ ਬਿਜਲੀ ਜਿਹੜੀ ਮੁਫਤ 300 ਯੂਨਿਟ ਮੁਫਤ ਕੀਤੀ ਹੋਈ ਆ, ਇਹਦੇ ਕਰਕੇ 25,000 ਕਰੋੜ ਦੀ ਸਬਸਿਡੀ ਆ ਸਾਲ ਦੀ। ਮੈਂ ਕਹਿੰਦਾ ਜੀ ਇਹ ਬਿਲਕੁਲ ਗਲਤ ਹੈ। ਹੁਣ ਤੁਸੀਂ ਦੇਖੋ, ਰੋਡਵੇਜ ਦੀਆਂ ਬੱਸਾਂ ਫ੍ਰੀ ਸਰਵਿਸ ਹੈ, ਉਹਦਾ ਤੇਲ ਖਰਚਾ ਤੇ ਉਹਦਾ ਡਰਾਈਵਰ ਦੀ ਤੇ ਕੰਡਕਟਰ ਦੀ ਤਨਖਾਹ ਕਿੱਥੋਂ ਦੇਣੀ ਹੈ? ਇਹਨਾਂ ਨੇ ਕਰਜ਼ਾ ਚੱਕ ਕੇ ਦੇਣੀ ਹੈ। ਬਿਲਕੁਲ ਠੀਕ। ਸੋ ਇਹ ਮੁਫਤਖੋਰੀਆਂ ਚੀਜ਼ਾਂ ਬੰਦ ਹੋਣੀ ਚਾਹੀਦੀਆਂ। ਅੱਛਾ ਅੱਛਾ ਜੀ, ਜਦੋਂ ਬਾਦਲ ਸੰਗਤ ਦਰਸ਼ਨ ਕਰਦਾ ਸੀ,
ਉਹ ਕਿਹੜੇ ਪੈਸੇ ਨਾਲ ਕਰਦਾ ਸੀ, ਕਰਜ਼ੇ ਦੇ ਪੈਸੇ ਨਾਲ ਕਰਦਾ ਸੀਗਾ। ਉਹਨੇ ਆਪਦੀ ਜੇਬ ਚੋਂ ਲਾਇਆ ਨੀ, ਆਪਦੇ ਦਾ 4000 ਕਿੱਲਾ ਉਹਨੇ ਬਣਾ ਲਿਆ, ਉਹਨੇ ਬੱਸਾਂ ਬਣਾ ਲਈਆਂ, ਉਹਨੇ ਹੋਟਲ ਹਰ ਹਰ ਚੀਜ਼ ਦੇ ਵਿੱਚ ਇਹਨੇ ਹਿੱਸਾ ਪਾਇਆ, ਹਵੇਲੀਆਂ 'ਚ ਹਿੱਸਾ ਪਾਇਆ, ਜਿਹੜੀ ਇੱਕ ਬੋਨ ਬ੍ਰੈਡ ਆ ਉਹਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ। ਮੁਫਤ ਖੋਰੇ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ, ਔਰ ਇਹ ਜਿਹੜੇ ਬਿਜ਼ਨਸ ਕਰਦੇ ਨੇ ਸਾਡੇ ਪੋਲੀਟੀਸ਼ੀਅਨ, ਉਹ ਵੀ ਚੀਜ਼ ਦੇ ਉੱਤੇ ਪਾਬੰਦੀ ਲੱਗਣੀ ਚਾਹੀਦੀ। ਸਤਨਾਮ ਸਿੰਘ ਧਾਮੀ ਕਹਿ ਰਹੇ ਨੇ ਸਾਡੇ ਜਿਹੜੇ ਸਿਆਸੀ ਲੀਡਰ ਨੇ ਇਹਨਾਂ ਦਾ ਕਰੈਕਟਰ ਦੇ ਉੱਤੇ ਬਹੁਤ ਕੁਝ ਡਿਪੈਂਡ ਕਰਦਾ ਵਾ। ਸਾਰੇ ਜਿਹੜੇ ਸੱਤਾ 'ਚ ਰਹਿਣ ਵਾਸਤੇ, ਆਪਣੇ ਆਪ ਨੂੰ ਸੱਤਾ 'ਚ ਪੱਕਾ ਕਰਨ ਵਾਸਤੇ ਇਹ ਖਰਚ ਕਰਦੇ ਨੇ, ਔਰ ਇੱਕ ਤਰੀਕੇ ਨਾਲ ਵਲਚਰਸ ਵਾਂਗੂ ਇਹ ਇੱਲਾਂ ਵਾਂਗੂ ਬਿਹੇਵ ਕਰ ਰਹੇ ਨੇ। ਸਿੰਘ ਸਰਾਂ ਅੱਗੇ ਕਹਿ ਰਹੇ ਨੇ ਕਿ ਪੂਰੀ ਜਾਣਕਾਰੀ ਨਹੀਂ ਮਿਲਣੀ ਕਿਉਂਕਿ ਉੱਥੇ ਸਾਰਿਆਂ ਦੇ ਮੁਤਾਬਕ ਮੋਬਾਈਲ 'ਤੇ ਲੌਕ ਲਾ ਦਿੱਤੇ ਸਨ ਕਿਉਂਕਿ ਕੋਈ ਫੋਟੋ ਜਾਂ ਰਿਕਾਰਡਿੰਗ ਨਾ ਕਰ ਸਕੇ। ਇਹ ਸ਼ਾਇਦ ਰਾਘਵ ਜੱਟਾ ਦੀ ਵੈਡਿੰਗ ਦੀ ਗੱਲ ਕਰ ਰਹੇ ਨੇ ਸਿੰਘ ਸਰਾਂ। ਮਨਜੀਤ ਸੁਰਖਾਂ ਦਾ ਅਤੇ ਲਖਵੀਰ ਸਿੰਘ ਹੁਣਾਂ ਦੇ ਤਾਜ਼ੇ ਕਮੈਂਟ ਤੁਸੀਂ ਦੇਖ ਸਕਦੇ ਜੀ। ਉਲਟੇਕ ਦੀ ਇੱਕ ਹੋਰ ਕਾਲਰ ਜੁੜੇ ਨੇ, ਦੇਖਦੇ ਕੌਣ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ? ਮੈਂ ਪਾਲ ਬੋਲ ਰਿਹਾ ਜੀ, ਪੁਨੀਆ। ਪਾਲ ਸਾਹਿਬ, ਤੁਹਾਡੇ ਤੋਂ ਪਹਿਲਾਂ ਦੋ ਕਾਲਰ ਹੋਰ ਨੇ, ਮੈਂ ਤੁਹਾਨੂੰ ਹੋਲਡ 'ਤੇ ਪਾ ਰਿਹਾ, ਫਿਰ ਦੋ ਕਾਲ ਤੋਂ ਬਾਅਦ ਤੁਹਾਡੀ ਕਾਲ। ਦੋ ਘੰਟੇ ਭਾਈ ਰੱਖੇ ਵੀਰੇ, ਕੋਈ ਨਹੀਂ ਜੀ, ਕੋਈ, ਥੈਂਕ ਯੂ। ਉਲਟੇਕ ਦੀ ਨੈਕਸਟ ਕਾਲ। ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਹਾਂ, ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਅੰਮ੍ਰਿਤ ਜੀ, ਆਪਣੀ ਗੱਲ ਪੂਰੀ ਕਰੋ। ਮੈਂ ਤੁਹਾਡੀ ਗੱਲ ਤੋਂ ਪਹਿਲਾਂ ਮੈਂ ਕਹਿ ਦੇਵਾਂ ਕਿ ਲੱਖਾ ਮਾਵੀ ਦਾ ਕਮੈਂਟ ਆਇਆ ਵਾ ਕਿ ਆਮਦਨ ਪੰਜਾਬ ਸਰਕਾਰ ਨੂੰ ਵਧਾਉਣੀ ਚਾਹੀਦੀ ਹੈ, ਕਰਜ਼ੇ ਚੱਕ ਚੱਕ ਕੇ ਕਿੰਨੀ ਕੁ ਦੇਰ ਤੱਕ ਇਹ ਕੰਮ ਕਰਨਗੇ। ਇਹ ਲੱਖਾ ਮਾਵੀ ਦਾ ਕਮੈਂਟ ਹੈ। ਹਾਂਜੀ ਅੰਮ੍ਰਿਤ ਜੀ, ਸਰਕਾਰੀ ਪਸ਼ੂ ਹਸਪਤਾਲ ਸੀਗਾ, 14 ਦੇ ਡਾਕਟਰ ਭਾਈ ਰਿਟਾਇਰ ਹੋ ਗਿਆ, ਉਹਦੇ ਬਾਅਦ ਡਾਕਟਰ ਓਕੇ ਸਾਡੇ ਡਾਕਟਰ ਚੰਨੀ ਆਇਆ, ਇਸ ਬੰਦੇ ਨੇ ਉੱਥੇ ਡਾਕਟਰ ਲੈ ਕੇ ਆਉਂਦਾ ਹੈ। ਠੀਕ ਹੈ ਜੀ। ਕੰਪਿਊਟਰ ਸੀਗਾ ਜਿਹਦੀ 11000 ਰੁਪਏ ਤਨਖਾਹ ਸੀਗੀ, ਜਿੱਥੇ 4 ਬੰਦੇ ਹੁੰਦੇ ਸੀਗੇ। ਠੀਕ ਹੈ ਜੀ। ਹੁਣ ਦੱਸੋ ਭਾਜੀ, ਹੁਣ ਸਾਡੇ ਪਿੰਡ ਦਾ ਮੁੰਡਾ ASC ਭਰਤੀ ਹੋਇਆ, ਉਹ ਫ੍ਰੀ ਹੋਇਆ। ਅੱਗੇ ਆਪਾਂ 25-25 ਲੱਖ ਰੁਪਇਆ ਮਗਰ ਚੱਕੀ ਫਿਰਦੇ ਸੀਗੇ। ਨਹੀਂ, ਆਪਾਂ ਕਰਜ਼ੇ ਦੀ ਗੱਲ ਕਰ ਰਹੇ ਹਾਂ ਜੀ, ਕਰਜ਼ਾ ਜਿਹੜਾ ਵੱਧ ਰਿਹਾ ਵਾ ਇਹਨੂੰ ਕਿਵੇਂ ਘਟਾਇਆ ਜਾਵੇ। ਇਹ ਤਨਖਾਹਾਂ ਦੇਣੀਆਂ ਹੈ ਜਿਹੜੀ ਹੁਣ ਸਾਡੇ ਕੋਲ, ਜਿਹੜਾ ਹੁਣ ਉੱਥੇ ਪਸ਼ੂ ਹਸਪਤਾਲ ਰੱਖਿਆ ਬੰਦਾ, ਹੁਣ ਸਾਡੇ ਚਮਕੌਰ ਸਾਹਿਬ 3 ਡਾਕਟਰ ਹੁੰਦੇ ਸੀਗੇ, ਹੁਣ ਉੱਥੇ ਇੱਕ ਡਾਕਟਰ ਹੈ, ਉਹਨੂੰ ਵੀ ਪੂਰੀ ਤਨਖਾਹ ਨਹੀਂ ਦੇ ਰਹੇ ਹੈਗੇ। ਪਰ ਅੰਮ੍ਰਿਤ ਜੀ, ਹੁਣੇ ਅੰਮ੍ਰਿਤਪਾਲ ਸਿੰਘ ਔਲਖ ਤੁਹਾਡੇ ਨੇਮਸੇਕ ਨੇ, ਉਹਨਾਂ ਦਾ ਕਮੈਂਟ ਆਇਆ ਕਿ ਕੇਜਰੀਵਾਲ ਸਾਹਿਬ ਵੋਟਾਂ ਤੋਂ ਪਹਿਲਾਂ ਕਹਿ ਰਹੇ ਸਨ ਕਿ ਰੇਤਾ 'ਤੇ 20,000 ਕਰੋੜ ਦਾ ਸਾਲਾਨਾ ਆਮਦਨ ਹੋਵੇਗੀ, ਜਦੋਂ ਕਿ 2,000 ਕਰੋੜ ਵੀ ਨਹੀਂ ਹੋਈ। ਸਿਰਫ ਕਰਜ਼ਾ ਲੈ ਕੇ ਮੁਫਤ ਬਿਜਲੀ ਦੇਣੀ ਕਿੰਨੀ, ਉਹ ਕਹਿ ਰਹੇ ਗਲਤ ਹੈ। ਅਸੀਂ ਚਲੋ ਭਾਈ ਸ਼ੁਕਰ ਕਰਦੇ ਹਾਂ ਵੀ ਇੱਕ ਵਾਰ ਚੇਂਜਿੰਗ ਆਈ, ਜਿਹੜੇ ਦੂਜੇ ਬੰਦੇ ਆ ਉਹਨਾਂ ਨੂੰ ਹੁਣ ਦੇਖੋ ਭਾਜੀ, ਜਿੰਨਾ ਅੱਤਵਾਦ ਹੁਣ ਕਹਿੰਦੇ ਵੀ ਮੀਡੀਆ ਪਾ ਰਿਹਾ, ਹਿੰਦੂ ਮੀਡੀਆ ਰੌਲਾ ਪਾ ਰਿਹਾ, ਇਹ ਗੈਂਗਸਟਰ ਪੈਦਾ ਕਿਹਨੇ ਕੀਤੇ ਭਾਜੀ? ਇਹ ਕਾਂਗਰਸ ਦੇ ਕਾਲੇ, ਹੁਣ ਸਾਡੇ ਖਾਤੇ 'ਤੇ ਕਿੰਨਾ ਖਤਰਾ ਫੁੱਲ ਹੋ ਗਿਆ ਭਾਜੀ, ਹਰ ਬੰਦੇ ਦੇ ਖਾਤਰ। ਸੋ ਇਸ ਵੇਲੇ ਜੋ ਹੋ ਰਿਹਾ ਵਾ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਹੈ, ਰਾਈਟ? ਭਾਈ ਦਰਿਆ ਸਤਲੁਜ ਹੈ, ਸਤਲੁਜ ਦਰਿਆ ਦੇ 2 ਕੰਢੇ ਹੈ, ਇੱਕ ਅੰਦਰਲਾ ਕੰਢਾ, ਇੱਕ ਬਾਹਰਲਾ ਕੰਢਾ। ਜਿਹੜਾ ਬਾਹਰਲੇ ਕੰਢੇ ਦੇ ਵਿੱਚ ਜ਼ਮੀਨ ਸੀਗੀ, ਉਹ ਲੋਕ ਜ਼ਮੀਨ ਗੌਰਮੈਂਟ ਤੋਂ ਠੇਕੇ 'ਤੇ ਲੈ ਕੇ ਵਾਹੁੰਦੇ ਸੀਗੇ, ਉਹ ਸਰਕਾਰੀ ਜ਼ਮੀਨ ਸੀਗੀ। ਇਹਨਾਂ ਗੌਰਮੈਂਟਾਂ ਨੇ ਭਾਜੀ ਵੇਚਤੀ ਜ਼ਮੀਨ, ਉਹ ਤਾਂ ਹੀ ਉੱਥੇ ਪ੍ਰੋਬਲਮ ਆਈ ਹੋਈ ਹੈ ਜਿੱਥੇ ਚੰਨੀ ਦੇ ਦਿੱਤਾ। ਪਰ ਹੁਣ ਤਾਂ ਬਿਹਤਰੀ ਆਉਣੀ ਚਾਹੀਦੀ ਨਾ, ਕਰਜ਼ਾ ਵੱਧ ਰਿਹਾ, ਆਪਾਂ ਕਰਜ਼ੇ ਦੀ ਗੱਲ ਕਰਨੀ ਹੈ ਨਾ, ਕਰਜ਼ਾ ਜਿਹੜਾ ਵਾ ਉਹ ਹੋਰ ਵੱਧ ਰਿਹਾ। ਤੁਹਾਡੇ ਸਾਹਮਣੇ ਲੋਕ ਇੱਕ ਗੱਲ ਨੇ ਕਿਹਾ ਵੀ 22% ਤਾਂ ਪਹਿਲਾਂ ਉਹ ਉੱਧਰ ਜਾ ਰਿਹਾ ਜਿਹੜੀ ਕਿਰਤ ਆ ਰਹੀ ਹੈਗੀ ਹੈ। ਚਲੋ, ਜਿਹੜਾ ਬਾਕੀ ਆ ਫਿਰ ਨਹੀਂ ਭਾਈ, ਪਰ ਹੁਣ ਜਿਹੜੇ ਬੰਦੇ ਰੱਖ ਰਹੇ ਆ ਤਨਖਾਹ, ਹੁਣ ਸਾਡੇ ਪਿੰਡ ਹੁਣ 2 ਬੰਦੇ ਰੱਖੇ ਆ ਹਸਪਤਾਲ 'ਚ, ਉਹਨਾਂ ਨੇ ਡਾਕਟਰ, ਇੱਕ ਡਾਕਟਰ ਰੱਖਿਆ, ਪੂਰੇ ਥੱਲੇ ਦਾ ਕੰਪਿਊਟਰ ਰੱਖਿਆ, ਉਹਨੂੰ ਵੀ ਪੂਰੀ ਤਨਖਾਹ ਦਿੱਤੀ ਹੈ, ਡਾਕਟਰ ਵੀ ਪੂਰੀ ਤਨਖਾਹ ਦਿੱਤੀ ਹੈ, ਪਹਿਲਾਂ ਤਾਂ 14 ਵਾਰ ਰੱਖੇ ਹੀ ਨਹੀਂ ਭਾਜੀ। ਪਰ ਆਮਦਨ ਦੇ ਸਾਧਨ ਹੋਰ ਵਧਾਉਣੇ ਨਹੀਂ ਚਾਹੀਦੇ? ਉਹ ਤਾਂ ਚਲੋ ਦੇਖੋ, ਇਹ ਤਾਂ ਹੁਣ ਉਹਨਾਂ ਨੇ ਫੇਲ ਕੀਤਾ ਵਾ ਹੈਗਾ, ਹੁਣ ਭਾਜੀ ਹਰ ਚੀਜ਼ ਤਾਂ ਉਹਨੇ ਵੇਚੀ ਹੋਈ ਹੈ। ਓਕੇ, ਮਿਹਰਬਾਨੀ, ਥੈਂਕ ਯੂ ਭਾਈ ਸਾਹਿਬ ਦਾ ਕਮੈਂਟ ਤੁਸੀਂ ਸੁਣੀ ਲਿਆ ਵਾ। ਦੇਖਦੇ ਹਾਂ ਹਰਦੀਪ ਸਿੰਘ ਸੋਢੀ ਸਾਹਿਬ ਕੀ ਕਹਿਣਾ ਚਾਹੁੰਦੇ। ਹਾਂਜੀ ਸੋਢੀ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਦੇਖੋ ਜੀ ਇਸ ਵੇਲੇ ਤਾਂ ਨਾ ਸਭ ਚਾਚੇ ਭਤੀਜੇ ਸਭ ਖਾਣ ਤੇ ਲੱਗੇ ਪੰਜਾਬ ਨੂੰ, ਕੀ ਪੰਜਾਬ ਕੀ ਦੇਸ਼ ਹੀ ਖਾਦਾ ਜਾ ਚੁੱਕਿਆ। ਤੇ ਵੇਖੋ ਸਭ ਤੋਂ ਪਹਿਲਾਂ ਆਪਣੇ ਤਾਏ ਨੂੰ ਕੋਸਣ ਵਾਲਾ ਵੀ ਤਾਇਆ ਜੀ ਤੁਸੀਂ ਸਬਸਿਡੀਆਂ ਬੰਦ ਕਰ ਦਿਓ, ਆਪ ਲਈ ਗਿਆ ਤੇ ਤਾਏ ਨੂੰ ਮਨਾ ਕਰੀ ਗਿਆ।
ਤੇ ਰਲੀ ਮਿਲੀ ਗੇਮ ਕਰਕੇ ਤੇ 12 ਵਾਲੀ ਉਹਨੂੰ ਦੁਬਾਰਾ ਬਣਾਤਾ, ਜਿੰਨਾ 7 ਤੋਂ 17 ਤਾਂ ਨੁਕਸਾਨ ਪੰਜਾਬ ਦਾ ਹੋਇਆ ਪਿਛਲੇ 40 ਸਾਲਾਂ ਚ ਨਹੀਂ ਸੀ ਹੋਇਆ। ਤੇ ਉਹ ਡਬਲ ਡੋਰ ਲਵਾਉਣ ਕਰਕੇ ਸਾਰੇ ਦਾ ਜ਼ਿੰਮੇਵਾਰ ਇਹੀ ਆ। ਹੁਣ ਕਈ ਲੋਕੀ ਚੀਕਦੇ ਆ ਵੀ ਵਿਜੀਲੈਂਸ ਦੇ ਛਾਪੇ ਕਿਉਂ ਪੈਂਦੇ ਫਲਾਣਗੇ, ਮੈਂ ਕਹਿੰਦਾ ਪੈਣ ਦੇਣੇ ਚਾਹੀਦੇ ਆ, ਜਿਹਦੇ ਜਿਹਦੇ ਪੈਂਦੇ ਆ ਪੈਣ ਦਿਓ, ਜਿਹਨੇ ਕੁਝ ਕੀਤਾ। ਪਰ ਇਸ ਕਰਕੇ ਨਹੀਂ ਵੀ ਇਹ ਅਕਾਲੀ ਆ ਤੇ ਤਾਂ ਮਾਰੋ, ਇਹ ਕਾਂਗਰਸੀ ਆ ਤੇ ਤਾਂ ਮਾਰੋ, ਤੇ ਆਪ ਵਾਲਾ ਤੇ ਤਾਂ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿਓ ਬਰਾਬਰ ਦੀ। ਹੁਣ ਵੇਖੋ ਵੀ ਇਹ ਇਹਨਾਂ ਨੂੰ ਭੰਡ ਭੰਡ ਕੇ, ਇਹਨਾਂ ਨੂੰ ਕੋ ਕੋ ਕੇ ਮਾਰ ਮਾਰ ਕੇ, ਗਾਲਾਂ ਕੱਢ ਕੱਢ ਕੇ, ਤੇ ਸਰਕਾਰ ਲਿਆਂਦੀ ਜੀ ਆਹ ਖਾ ਗਏ ਜੀ, ਅਸੀਂ ਆਮ ਆਦਮੀਆਂ ਜੀ, ਸਾਨੂੰ ਤੇ ਪਤਾ ਹੀ ਨਹੀਂ ਗਨਮੈਨ ਹੁੰਦੇ ਕੀ ਆ ਤੇ ਸਿਕਿਉਰਿਟੀ ਹੁੰਦੀ ਕੀ ਆ। ਤੇ ਕੱਲ ਮੈਂ ਕਹਿੰਦਾ ਵੀ ਜੋ ਖਲਜਗਣ ਉੱਥੇ ਹੋਇਆ ਚੱਡਾ ਸਾਹਿਬ ਦੇ ਵਿਆਹ ਦੇ ਵਿੱਚ, ਉਹ ਤੇ ਕਿਤੇ ਵੇਖਣ ਨੂੰ ਨੀ ਮਿਲਿਆ। ਕਹਿੰਦੇ ਪੰਜਾਬ ਪੁਲਿਸ ਦੇ ਇੰਸਪੈਕਟਰ ਤੇ ਸਬ ਇੰਸਪੈਕਟਰ ਥਾਲੀਆਂ ਦੇ ਵਿੱਚ ਤੇ ਚੱਕੀ ਫਿਰਦੇ ਸੀ, ਜੂਸ ਤੇ ਪਾਣੀ ਤੇ ਦਾਰੂ ਤੇ ਫਲਾਣਾ, ਲਓ ਜੀ ਲਓ ਜੀ ਲਓ ਜੀ। ਮੈਂ ਕਿਹਾ ਇੱਕ ਬੰਦਾ ਕਹਿੰਦਾ ਜੇ ਜੇ ਏਦਾਂ ਹੀ ਲਾਉਣੇ ਸੀ ਤੇ ਕੋਈ ਪੀ ਏ ਪੀ ਦੇ ਸਿਪਾਹੀ ਲੈ ਜਾਂਦੇ ਰੰਗਡੂਡ। ਉਹ ਕਹਿੰਦਾ ਸਿਪਾਹੀ ਦੇ ਵਿੱਚ ਤੇ ਇੰਸਪੈਕਟਰ ਦੇ ਵਿੱਚ ਚੀਜ਼ ਫੜਾਉਣ ਦੇ ਤਹਿਜੀਬ ਚ ਫਰਕ ਹੁੰਦਾ। ਜਿਹੜੀਆਂ ਬਲੈਰੋ ਗੱਡੀਆਂ ਨਵੀਆਂ ਲਈਆਂ ਪੰਜਾਬ ਸਰਕਾਰ ਵਾਸਤੇ ਜਾਂ ਪੰਜਾਬ ਪੁਲਿਸ ਵਾਸਤੇ, ਉਹ ਕੀ ਲੈਣ ਗਈਆਂ ਸੀ ਉੱਥੇ ਰਾਜਸਥਾਨ? ਕੋਈ ਵੀ ਸਰਕਾਰ ਐਸੀ ਨਹੀਂ ਜਿਨ੍ਹਾਂ ਨੇ ਖਜ਼ਾਨਾ ਕਮਾਈ ਦੇ ਸਾਧਨਾਂ ਨਾਲ ਭਰਿਆ ਹੋਵੇ। ਸਭ ਨੇ ਕਰਜ਼ਾ ਚੁੱਕ ਕੇ ਹੀ ਸਰਕਾਰ ਚਲਾਈ ਆ, ਸਾਰੇ ਹੀ ਦੋਸ਼ੀ ਹਨ। ਸਰਕਾਰ ਚਲਾਉਣ ਵਾਲੇ ਕਰੋੜਪਤੀ ਤੇ ਸਰਕਾਰ ਬਣਾਉਣ ਵਾਲੇ ਤੇ ਪੰਜਾਬ ਸਿਉਂ ਕਰਜ਼ੇ ਦੇ ਪੰਜਾਬ ਸਿਉਂ ਕਰਜ਼ੇ ਦੇ ਥੱਲੇ ਆ। ਮੈਂ ਇਹ ਗੱਲ ਕਹਿਣਾ ਵੀ ਵਾਕਈ ਗੱਲ ਠੀਕ ਆ ਜਸਵਿੰਦਰ ਸਿੰਘ ਹੋਰਾਂ ਨਾਲ, ਮੈਂ ਸਹਿਮਤ ਹਾਂ ਵੀ ਇਹ ਜੋ ਇਹ ਕਹਿ ਰਹੇ ਆ ਬਿਲਕੁਲ ਸਹੀ ਕਹਿ ਰਹੇ ਆ। ਮਸਲਾ ਗੱਲ ਦਾ ਇਹ ਹੈ ਵੀ ਜਦੋਂ ਇਹਨਾਂ ਨੇ ਸਰਕਾਰ ਸਾਂਭੀ ਸੀ ਤੇ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਕਮਾ ਕੇ ਕਰਜ਼ਾ ਲਾਵਾਂਗੇ। ਹਾਂ, ਉਦੋਂ ਵਾਈਟ ਪੇਪਰ ਜਾਰੀ ਕੀਤਾ ਸੀ ਜੀ, ਵਾਈਟ ਪੇਪਰ। ਹਾਂ, ਵਾਈਟ ਪੇਪਰ ਵੀ ਜਾਰੀ ਕੀਤਾ ਸੀ, ਇੰਨੇ ਹਜ਼ਾਰ ਕਰੋੜ ਇੱਥੋਂ ਆਊਗਾ, ਇੰਨੇ ਇੱਥੇ ਆਊਗਾ, ਇੰਨੇ। ਮੈਂ ਕਹਿੰਦਾ ਵੀ ਉਹ ਤੁਸੀਂ ਕਰਜ਼ਾ ਨਾ ਲਾਉਂਦੇ, ਤੁਸੀਂ ਓਨਾ ਹੀ ਸਟਿਲ ਐਂਡ ਸਟੈਂਡ ਹੀ ਰੱਖਦੇ। ਤੇ ਚਲੋ ਬੰਦਾ ਕਹਿੰਦਾ ਵੀ ਪੰਜਾਬ ਜਿੱਥੇ ਸੀਗਾ ਉੱਥੇ ਕੀ ਆ, ਪੰਜਾਬ ਨੂੰ ਤਾਂ ਤੁਸੀਂ ਹੋਰ ਲੈ ਗਏ ਅੰਧੇ ਖੂਹ ਦੇ ਵਿੱਚ। ਹੁਣ ਇੱਕ ਇੱਕ ਮੈਂ ਤੁਹਾਨੂੰ ਮੋਟੀ ਜਿਹੀ ਮਿਸਾਲ ਦੱਸਦਾ ਤੇ ਆਮ ਤੌਰ ਤੇ ਨਾ ਟਰਾਂਸਪੋਰਟ ਲਾਈਨ ਦੇ ਵਿੱਚ ਹੁੰਦਾ, ਕਿਸੇ ਨੇ ਟਰੱਕ ਲੈਣਾ ਹੁੰਦਾ ਤੇ ਉਹਦਾ ਟਰੱਕ ਦਾ ਸੌਦਾ ਕਰਨ ਦਾ, ਕਹਿੰਦਾ ਯਾਰ ਤੇਰੇ ਕੋਲ ਬੈਂਕ ਲੋਨ ਹੈ, ਮੈਂ ਕਿੱਥੇ ਕਰਾਉਂਦਾ ਫਿਰੂਗਾ, ਮੈਨੂੰ ਲੋਨ ਸਮੇਤ ਦੇ ਦੇ। ਤੇ ਉਹ ਕਹਿੰਦਾ ਵੀ ਆਹ ਲਾ ਫੜ 3,00,000 ਦੀਆਂ ਕਿਸ਼ਤਾਂ, ਮੈਂ ਤੂੰ ਇਹ ਕਿਸ਼ਤ ਦਿੰਦਾ ਰਹੀ ਤੇ ਟਰੱਕ ਚਲਾਉਂਦਾ ਰਹੀ ਤੇ ਉਹ ਕਿਸ਼ਤਾਂ ਕਮਾ ਕੇ ਲਾਉਂਦਾ। ਤੇ ਜੇ ਉਹਨੇ ਹੋਰ ਕਿਸ਼ਤਾਂ ਉੱਤੇ ਚੁੱਕ ਕੇ ਹੀ ਲਾਉਣੀਆਂ ਤੇ ਫਿਰ ਕਮਾਈ ਉਹਦੀ ਕਿੱਧਰ ਗਈ? ਚੀਮਾ ਸਾਹਿਬ ਨੇ ਇਹ ਤੇ ਕਹਿਤਾ ਵੀ ਅਸੀਂ 5,000 ਕਰੋੜ ਦਿੱਤਾ, ਤੁਸੀਂ ਦਿੱਤਾ ਹੋਊਗਾ ਤੇ ਉਹ ਤੁਹਾਡਾ ਦੇਣਾ ਹੀ ਬਣਦਾ ਸੀ, ਉਹ ਕੋਈ ਪੁੰਨ ਬਾਬੇ ਦੇ ਥੋੜੋ ਤੁਸੀਂ ਦਿੱਤਾ। ਇਸ ਤਰੀਕੇ ਨਾਲ ਉਹਨਾਂ ਦਾ ਕਰਜ਼ਾ 80-82 ਤੱਕ ਪੰਜਾਬ ਜਿਹੜਾ ਜ਼ੀਰੋ ਕਰਜ਼ਾ ਸੀ, ਜ਼ੀਰੋ ਇਹਨੇ ਬੈਲੈਂਸ ਸ਼ੀਟ ਨਿਕਲਦੀ ਸਹੀ ਸੀਗਾ। 80 ਤੋਂ ਬਾਅਦ ਜੇ ਇਹਨਾਂ ਨੇ 22 ਚ ਸਾਂਭੀ, 42 ਸਾਲਾਂ ਚ 300 ਕਰੋੜ ਚੜਿਆ, ਮਤਲਬ 7,500 ਕਰੋੜ ਸਾਲ ਦੇ ਹਿਸਾਬ ਚੜਦਾ ਰਿਹਾ ਤੇ ਇਹਨਾਂ ਨੇ ਚੜਦਾ 50,000 ਕਰੋੜ ਡੇਢ ਦਾ, ਇਹਨਾਂ ਦਾ ਤੇ ਉਹਨਾਂ ਨਾਲ ਚਾਰ ਗੁਣਾ ਨਾਲ ਵੀ ਵੱਧ ਹੋ ਗਿਆ। ਬਿਲਕੁਲ, ਪਿਛਲੀ ਹਾਲਾਤ ਕਾਫੀ ਗੰਭੀਰ ਨੇ ਜੀ, ਇਹਦੇ ਚ ਕੋਈ ਸ਼ੱਕ ਨਹੀਂ। ਔਰ ਜਿਹੜਾ ਡੈਟ ਟੂ GSDP ਰੇਸ਼ੀਓ 48% ਹੋ ਗਿਆ, ਉਹ ਬਹੁਤ ਖਤਰਨਾਕ ਹੈ। ਮੇਰੀ ਬੇਨਤੀ ਇਹ ਆ ਵੀ ਜੇ ਤੇ ਕਰਜ਼ਾ ਉਸੇ ਹਿਸਾਬ ਨਾਲ ਚੜਦਾ ਰਹਿੰਦਾ ਨਾ ਤੇ ਹੁਣ ਤੱਕ ਇਹਨਾਂ ਦਾ 30,000 ਚੜਨਾ ਸੀ, ਇਹਨਾਂ ਦਾ ਚੜ ਗਿਆ 50,000। ਸ਼ੋਰ, ਥੈਂਕ ਯੂ ਸੋਰੀ ਸਾਹਿਬ, ਥੈਂਕ ਯੂ ਗੱਲ ਪੂਰੀ ਕਰ ਲਓ, ਥੈਂਕ ਯੂ ਸੋਢੀ ਸਾਹਿਬ। ਹਰਦੀਪ ਸਿੰਘ ਸੋਢੀ ਸਾਡੇ ਨਾਲ ਜੁੜੇ ਹੋਏ ਸਨ। ਸਿੰਘ ਸਰਾਂ ਕਹਿ ਰਹੇ ਨੇ ਮਾਨ ਸਾਹਿਬ ਕਹਿੰਦੇ ਸਨ ਕਿ ਬਾਦਲ ਨੇ ਐਂਬੂਲੈਂਸ ਤੇ ਫੋਟੋ ਲਾਈ ਸੀ ਪਰ ਹੁਣ ਪੰਜਾਬ ਦੇ ਕੋਈ ਬਿਜਲੀ ਖੰਭਾ ਨਹੀਂ ਛੱਡਿਆ ਜਿੱਥੇ ਮਾਨ ਦੀ ਫੋਟੋ ਨਾ ਲੱਗੀ ਹੋਵੇ। ਬਿਲਕੁਲ, ਉਹ ਵੀ ਗੱਲ ਸੀ ਜੀ, ਐਂਬੂਲੈਂਸ ਤੇ ਫੋਟੋ ਲਾਉਣੀ ਜਾਂ ਜਿਹੜੀ ਥਾਂ ਥਾਂ 'ਤੇ ਜਿਹੜੇ ਪੱਥਰ ਲਾਉਂਦੇ ਆ ਉਹਨਾਂ ਦੇ ਨਾਂ ਲਿਖਣਾ, ਔਰ ਆ ਜਿਹੜੀਆਂ ਫੋਟੋਆਂ ਲੱਗੀਆਂ ਬਿਜਲੀ ਦੇ ਖੰਭਿਆਂ 'ਤੇ ਹਰ ਪਾਸੇ, ਇਹ ਮੇਰੇ ਖਿਆਲ
बिल्कुल गलत है और ये डीफेस किया जा रहा है पंजाब नूं इस तरह करके, ये कोई शक नहीं। विल टेक द नेक्स्ट कॉल। हेलो हेलो, हाँ जी भाई साहब। हाँ सत श्रीकाल भाई जी। सत श्रीकाल, कौन बोल रहे जी? मेरा नाम पाल है वीरे। हाँ जी पाल सर। मैं एक गल पुछनी है, मैं आज भी सुनिया सी कहंदे वे जेड़ा वो किसी न्यूज़पेपर ने छापिया वे जेड़ा यह कर्जे दा वा इहदे चो 30,000 करोड़ इन्हां ने पुराना कर्जा मोड़िया। हाँ 27,000 करोड़ जी। हाँ जी 47,000 करोड़ कर्जा लिया 18 महीने 27,000 करोड़ जरा वा पुराना कर्जा जरा उधर ब्याज मोड़ रहा है। ओके मैं गलत होऊंगा जी। ये चीजें चलो ठीक है, ये भी तो अनुवेत दसना चाहिए था। दूसरी गल दसिया जी, मैं दसिया इंट्रो दे भाई, दसिया है इंट्रो जी दसिया मैं। कर्जा लेना सारा माड़ा, जे कर्जा तुसी आप दे पैरां सिर लैंदे हो क्योंकि कर्जे नाल जे तुसी कर्जा लैने हो ट्रैक्टर लैके खेती करनी ओहदे लई चंगा, जे ट्रैक्टर लैके कुड़ी दा ब्याह करना ओहदे लई माड़ा। जे इन्हां ने कर्जा लैके एडवरटाइजमेंट करनी आ ओह माड़ी आ। ओह भी हो रहा जी, ओह भी हो रहा। जे डिवेलपमेंट कर रहे आ कोई चंगी गल आ। इहदे विच सरकार नूं पारदर्शकली इन्हां चीजां दा जवाब देना चाहीदा वी असीं इन्ना कर्जा लिया, जिवें हुण तुसीं इह कहता वी 27 मोड़िया ओह हो गया व्हाटएवर, बई दूजा जिहड़ा बाकी दा 20,000 करोड़ आ, हुण 27 मोड़िया 47 लिया, जिहड़ा 20,000 करोड़ आ ओह कित्थे खर्चिया, ओहदे लई वी इह कुछ पारदर्शक दे दस्से आ जी। कुछ कुछ फिगर्स ते उहनां दस्सियां वा, पर काफ़ी खर्च जिहड़ा वा ओह मुफ्त खोरे ऐलानां दे विच हो रहा, जिवें हुण जिहड़े 300 यूनिट बिजली फ्री दिती गई आ ओहदे च 25,000 करोड़ गल पिया वे ओह तां इह निकल नहीं सकदे। हां मुफ्त खोरी उहनां ने भी दिती आ, इह भी दे ही जांदे आ। बिल्कुल ठीक है, क्यों मुफ्त खोरी इह वोटां दा रुझान इक चाहे कुछ कर लो, ओह अपने लोक भी आ। मेरे अगा भी कह दिंदा खांदा पीता भी जे 500 आउंदा बुढ़ी नूं कोई नहीं लै लो। हां इह साडे च भी नुकस आ जिहड़ा मुफ्त खोरी वाला वा। बिल्कुल ठीक है, ਇਹਦੇ ਵਿੱਚ ਦੁਨੇ ਚੀਜ਼ਾਂ ਦੁਨਾਂ ਨੂੰ ਹੋਣਾ ਚਾਹੀਦਾ। ਹੁਣ ਇਹਨਾਂ ਨੇ ਕੀਤਾ ਸੀ ਅਸੀਂ ਬੀਬੀਆਂ ਨੂੰ ਪੈਸੇ ਦੇਵਾਂਗੇ, ਪਰ ਉਹਦੇ ਵਿੱਚ ਉਹ ਬੀਬੀਆਂ ਨੂੰ ਵੀ ਚਾਹੀਦੇ ਆ ਜਿਹੜੇ ਖਾਂਦੇ ਪੀਂਦੇ ਆ ਜਿਹੜਾ ਸਾਰਾ ਕੁਛ ਕਰਦੇ ਉਹ ਕਹਿੰਦੇ ਅਸੀਂ ਕਿ ਲਾਣਾ। ਬਿਲਕੁਲ ਠੀਕ ਹੈ, ਥੈਂਕ ਯੂ ਭਾਈ ਸਾਹਿਬ, ਥੈਂਕ ਯੂ। ਸਾਡੀ ਕੌਮ ਨੂੰ ਬਾਈ ਜੀ ਇਹਨਾਂ ਨੇ 2095 ਤੋਂ ਬਾਅਦ ਬਸ ਭਿਖਾਰੀ ਬਣਾਤਾ, ਅਸੀਂ ਹਰੇਕ ਮੰਗਣ ਨੂੰ ਖੜੇ ਹੋ ਜਾਂਦੇ ਹਾਂ। ਥੈਂਕ ਯੂ ਭਾਈ ਸਾਹਿਬ, ਥੈਂਕ ਯੂ ਪਾਲ ਸਾਹਿਬ। ਵਾਕਈ ਕੌਮ ਨੂੰ ਭਿਖਾਰੀ ਬਣਾਤਾ ਔਰ ਉਹੀ ਕਰਜ਼ਾ ਜਿਹੜਾ 1952 ਦੇ ਵਿੱਚ ਸਾਰਾ 78 ਕਰੋੜ ਸੀਗਾ ਉਹ ਇਸ ਵੇਲੇ 3.25 ਲੱਖ ਕਰੋੜ ਆ। ਔਰ ਮੇਰਾ ਆਪਣਾ ਵਿਊ ਆ ਕਿ ਕਿਸੇ ਨੂੰ ਬਲੇਮ ਕਰਨ ਦੀ ਲੋੜ ਨਹੀਂ, ਇੱਕ ਸਾਰੀਆਂ ਪਾਰਟੀਆਂ ਨੂੰ ਕੰਸੈਸਸ ਬਣਾਉਣਾ ਚਾਹੀਦਾ ਵਾ ਵੀ ਕਿਵੇਂ ਆਪਾਂ ਕਰਜ਼ਾ ਘਟਾਈਏ, ਫਜ਼ੂਲ ਖਰਚੀ ਘਟਾਈਏ ਔਰ ਰੈਵਨਿਊ ਸੋਰਸਿਸ ਵਧਾਈਏ। ਕਿਸੇ ਨੂੰ ਤੇ ਸਿਰਫ ਇਲਜ਼ਾਮ ਲਾਉਣ ਨਾਲ ਗੱਲ ਨਹੀਂ ਬਣਨੀ, ਬਹੁਤ ਸਾਰਾ ਫਜ਼ੂਲ ਖਰਚੀ ਭਾਵੇਂ ਉਹ ਐਡਵਰਟਾਈਜ਼ਮੈਂਟ ਦੇ ਉੱਤੇ ਆ ਜਾਂ ਭਾਵੇਂ ਫਜ਼ੂਲ ਖਰਚੀ ਆ ਸਿਕਿਉਰਿਟੀ ਵਗੈਰਾ ਵਾ, ਜਿੱਥੇ ਕੱਟ ਹੋ ਸਕਦਾ ਉਹ ਜ਼ਰੂਰ ਕੱਟਣਾ ਚਾਹੀਦਾ ਵਾ। ਔਰ ਸੈਂਟਰ ਦੇ ਨਾਲ ਵੀ ਸੈਂਟਰ ਦੀ ਮਦਦ ਸਾਨੂੰ ਕਈ ਥਾਵਾਂ 'ਤੇ ਲੋੜ ਆ, ਹਰ ਚੀਜ਼ ਦੇ ਉੱਤੇ ਉੱਥੇ ਕਲੈਸ਼ ਕਰਨ ਨਾਲ ਗੱਲ ਨਹੀਂ ਬਣਨੀ। ਔਰ ਸਾਨੂੰ ਜਿਹੜੇ ਰੈਵਨਿਊ ਰਿਸੋਰਸ ਨੇ ਸਰੋਤ ਨੇ ਉਹ ਵਧਾਉਣੇ ਚਾਹੀਦੇ ਆ, ਭਾਵੇਂ ਉਹ ਮਾਈਨਿੰਗ ਆ, ਟਰਾਂਸਪੋਰਟ ਆ ਜਾਂ ਜਿਹੜੀ ਸ਼ਰਾਬ ਤੋਂ ਪੈਸਾ ਆ ਰਿਹਾ ਵਾ। ਕੁਝ ਸਟੇਟਾਂ ਜਿਹੜੀਆਂ ਵਾ ਜਿਵੇਂ ਤਾਮਿਲਨਾਡੂ ਆ, ਉਹ ਸ਼ਰਾਬ ਤੋਂ ਆਲਮੋਸਟ 40,000 ਕਰੋੜ ਦੀ ਆਮਦਨ ਕਰਦੇ ਆ, ਸਾਡੀ ਇੱਥੇ ਅਸੀਂ 8-10,000 ਕਰੋੜ 'ਤੇ ਬੈਠੇ ਹਾਂ। ਠੀਕ ਹੈ, ਤਾਮਿਲਨਾਡੂ ਸਾਡੇ ਤੋਂ ਵੱਡੀ ਸਟੇਟ ਹੈ, ਪਰ ਇੱਥੇ ਵੀ ਵਾਧਾ ਸਾਡੇ ਹੋ ਸਕਦਾ। ਸਰ ਰੈਵਨਿਊ ਸੋਰਸ ਵਧਾਈਏ, ਖਰਚੇ ਘਟਾਈਏ ਔਰ ਇੱਕ ਦੂਜੇ 'ਤੇ ਬਿਆਨਬਾਜ਼ੀ ਕਰਨ ਦੀ ਬਜਾਏ ਇਹ ਕਹਿਣਾ ਉਹਨਾਂ ਨੇ ਕਰਤਾ ਅਸੀਂ ਘਟਾਵਾਂਗੇ, ਅਸਲੀਅਤ ਇਹ ਆ ਵੀ ਇਸ ਵੇਲੇ ਕਰਜ਼ਾ ਕੱਟਣਾ ਕਾਫੀ ਮੁਸ਼ਕਲ ਆ ਔਰ ਇਹਦੇ ਲਈ ਜਿੰਨਾ ਚਿਰ ਤੱਕ ਅਸੀਂ ਸਾਰੇ ਇਕੱਠੇ ਨਾ ਹੋਈਏ ਉਨਾ ਚਿਰ ਤੱਕ ਇਹ ਨਹੀਂ ਹੋ ਸਕਦਾ। ਕੰਸੈਂਸਸ ਬਣਾਈਏ ਔਰ ਕੰਸੈਂਸਸ ਬਣਾ ਕੇ ਹੀ ਇਸ ਪਾਸੇ ਨੂੰ ਆਪਾਂ ਤੁਰ ਸਕਦੇ ਹਾਂ। ਮੀਨਵਾਇਲ ਮਹੇਸ਼ ਕਾਲੀਆ ਹੁਣਾਂ ਦਾ ਵਿਚਾਰ ਆਇਆ ਵਾ, ਉਹ ਵੀ ਤੁਸੀਂ ਫੇਸਬੁੱਕ 'ਤੇ ਦੇਖ ਸਕਦੇ ਜੇ ਉਹਨਾਂ ਦੀ। ਮੈਂ ਪਹਿਲੀ ਲੰਬਾ ਕਮੈਂਟ ਆ ਪਰ ਮੈਂ ਉਹਨਾਂ ਦੀ ਪਹਿਲੀਆਂ 2 ਲਾਈਨਾਂ ਪੜ੍ਹ ਦਿੰਦਾ। ਉਹ ਕਹਿ ਰਹੇ ਨੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਸੀ ਕਿ ਕੰਮ ਕਰਕੇ ਦਿਖਾਵਾਂਗੇ ਤਾਂ ਜਨਤਾ ਯਾਦ ਰੱਖੇਗੀ, ਇਹਨਾਂ ਬੋਰਡ ਲਾ ਕੇ ਕੋਈ ਫਰਕ ਨਹੀਂ ਪੈਣਾ। ਪਰ ਫਲੈਕਸਾਂ ਦੇ ਉੱਤੇ ਲਿਖਦੇ ਵੀ ਆਹ ਕੀਤਾ ਉਹ ਕੀਤਾ, ਇਹ ਬਿਲਕੁਲ ਗਲਤ ਆ। ਜੇ ਕੰਮ ਕਰੋਗੇ ਤਾਂ ਕੋਈ ਬੋਰਡ ਲਾਉਣ ਦੀ ਲੋੜ ਨਹੀਂ, ਆਪਣੇ ਆਪ ਹੀ ਦਿਸੇਗਾ। ਇਹਨਾਂ ਸ਼ਬਦਾਂ ਦੇ ਨਾਲ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ ਵਾਂ। ਬਹੁਤ ਅੱਛੀ ਡਿਸਕਸ਼ਨ ਸੀ,
और इस तरह ही आप किसी ना किसी विचार चर्चा किसी ना किसी मसले पर विचार चर्चा करते रहेंगे। पर अज वास्ते इन्ना ही, मैनू दिओ इजाजत, नमस्कार, सत श्री अकाल, खुदा हाफिज़।